दो पुलिस वालियां दे काबू नहीं आ रही सी, हथ भी ਉਹਦੇ ਬੰਦੇ ਸੀ। ਉਹਨੇ ਇੱਕ ਪੁਲਿਸ ਵਾਲੇ ਨੂੰ ਇੱਧਰ ਸੁੱਟਤਾ, ਇੱਕ ਨੂੰ ਉੱਧਰ ਸੁੱਟਤਾ, ਚੀਖਾਂ ਮਾਰਨ ਡਈ ਸੀ। ਜਿਸ ਤਰ੍ਹਾਂ ਮੀਆਂ ਸ਼ੌਹਰ ਆ ਗਿਆ, ਹਿਸਪੈਨਿਕ ਫੈਮਿਲੀ ਸੀ, ਉਹ ਕਹਿੰਦਾ ਮੇਰੀ ਬੀਵੀ ਨੂੰ ਇੱਥੇ ਤੁਸੀਂ ਕਿਉਂ ਲੈ ਕੇ ਆ ਗਏ ਹੋ, ਇਹਨੂੰ ਤਾਂ ਜਾਣਾ ਚਾਹੀਦਾ ਸੀ, ਪ੍ਰੀਸਟ ਹੈ, ਉਹ ਇਹਦਾ ਜਿੰਨ ਕੱਢੇਗਾ, ਭੂਤ ਕੱਢੇਗਾ। ਤਫਤੀਸ਼ ਕੀਤੀ ਤਾਂ ਪਤਾ ਲੱਗਾ ਕਿ ਉਹ ਬਚਪਨ 'ਚ ਹੁੰਦੀ ਸੀ, 4 ਸਾਲ ਦੀ, ਉਹਦਾ ਚਾਚਾ ਉਹਨੂੰ ਸੈਕਸ਼ੂਅਲੀ ਅਬਿਊਜ਼ ਕਰਦਾ ਸੀ। ਮੇਰਾ ਬੇਟਾ ਛੋਟਾ ਸੀ, ਘਰ ਆਇਆ ਕਿ ਮੈਨੂੰ ਹੱਕ ਦੇਣ ਲੱਗਾ, ਕਹਿਣ ਲੱਗਾ ਡੈਡ ਮੇਰੀ ਪੂਰੀ ਕਲਾਸ ਮੈਂ ਵਾਹਿਦ ਬੱਚਾ ਦੇ ਦੋਵੇਂ ਮਾਪੇ ਇਕੱਠੇ ਰਹਿੰਦੇ ਨੇ। Those children, those students who were closest to their mother, wow, they were the most successful one. ਬੱਚਾ ਇੰਟੈਲੀਜੈਂਟ ਨਹੀਂ ਹੈ, ਬੱਚੇ ਨੂੰ ਨਲਾਇਕ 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 ਹੀ ਕਹੀ ਜਾਂਦੇ, ਤੂੰ ਤਾਂ ਕੁਛ ਨਹੀਂ ਕਰ ਸਕਦਾ। ਔਰ ਫਿਰ ਉਹ ਕਹਿੰਦੇ ਕਿ ਇਹਦੇ IQ ਲੈਵਲ 'ਚ ਫਰਕ ਹੈ। ਚੋਰ ਚੋਰ ਦੀ ਆਵਾਜ਼ ਨਹੀਂ ਨਿਕਲਦੀ, ਮੈਂ ਖਾਲੀ ਚੀਖਣ ਡਿਆ ਸੀ। ਹੁਣ ਵੀ ਜਦੋਂ ਮੈਨੂੰ ਕਦੀ ਨਾਈਟਮੇਅਰ ਹੁੰਦਾ ਹੈ ਤਾਂ that sound actually comes out. ਦੁੱਖ ਲੱਗਦਾ ਹੈ ਕਿ ਉਹਨਾਂ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਸਾਡੇ ਮਾਪੇ ਕਿਤੇ ਸੁੰਨ ਗੁੰਮ ਬੈਠੇ ਹੋਏ ਆ। ਤਾਂ ਮੈਂ ਉਹਨਾਂ ਨੂੰ ਬੱਸ 'ਚ ਲੈ ਕੇ ਜਾ ਰਿਹਾ ਸੀ, ਮਾਂ ਮੇਰੇ ਨਾਲ ਬੈਠੀ ਸੀ, ਬੱਚੇ ਅੱਗੇ ਬੈਠੇ ਸਨ। ਹੁਣ ਜਦੋਂ ਸ਼ੋਰ ਹੋਇਆ, ਪ੍ਰੈਸ਼ਰ ਨਾਲ ਦਰਵਾਜ਼ਾ ਖੁੱਲ੍ਹਾ ਤੇ ਬੰਦ ਹੋਇਆ ਤਾਂ ਬੱਚੇ ਇੱਕਦਮ ਡਰ ਗਏ। ਮਾਂ ਨੇ ਛਾਲ ਮਾਰ ਕੇ ਬੱਚਿਆਂ ਦੇ ਉੱਤੇ ਆ ਗਈ। ਤੇ ਇਹ ਤੁਸੀਂ ਦੇਖੋ, ਇਹ ਟਰਾਮਾ ਜਿਹੜਾ ਉਹਨਾਂ ਨੇ ਆਪਣੇ ਦੇਖੇ ਸੀ, ਬੰਬ ਬਲਾਸਟ ਹੋ ਰਹੇ ਨੇ ਇੱਧਰ, ਅਸਰ ਨਾ ਸਿਰਫ ਬੱਚਿਆਂ ਦੇ ਉੱਤੇ ਹੋਇਆ ਬਲਕਿ ਮਾਪਿਆਂ ਤੇ ਵੀ ਉਹਦਾ ਅਸਰ ਹੋਇਆ। ਉਹ ਬੱਚਾ ਜਿਹੜਾ ਸੀ ਉਹ ਨੋ ਡਿਫਰੈਂਟ ਦੈਨ ਅ ਕੁੱਤਾ, ਉਹਨੂੰ ਤੁਸੀਂ ਕਹੋ ਭੌਂਕੋ, ਭੌਂਕਣ ਲੱਗ ਪਏਗਾ, ਬੈਠੋ ਬੈਠੇਗਾ। ਉਹ ਚੇਨ ਨਾ ਬੰਦੇ ਆ, ਉਹਦੇ ਤੇ ਟੌਰਚਰ ਕਰਦੇ ਨੇ ਉਹਨੂੰ। ਵਾਰ ਜਾਂ ਕੌਨਫਲਿਕਟ ਦੀ ਗੱਲ ਕਰ ਰਹੇ, ਉਹਨਾਂ ਬੱਚਿਆਂ ਤੇ ਅਸਰ ਹੁੰਦੇ ਹੋਣਗੇ, ਪਰ ਦੇ ਡੋਂਟ ਰੀਅਲਾਈਜ਼ ਕਿ ਆਪਣੀਆਂ ਫੈਮਲੀਜ਼ ਐਂਡ ਆਪਣੇ ਸੋਸਾਇਟਲ ਸੈਟਅਪ ਦੇ ਵਿੱਚ ਕਿ ਜਿਹਦਾ ਬੱਚੇ ਦੀ ਜ਼ਹਿਨੀ ਤਬੀਅਤ ਦੇ ਉੱਤੇ ਕਿੰਨਾ ਅਸਰ ਹੁੰਦਾ। ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਸ ਸ਼ਖਸੀਅਤ ਦੇ ਨਾਲ ਅਸੀਂ ਗੱਲਬਾਤ ਕਰਨੀ ਹੈ, ਉਹਨਾਂ ਨੇ ਸਾਡਾ ਸਾਰਿਆਂ ਦਾ ਨਾਮ not just in Canada ਬਲਕਿ ਵਰਲਡ ਓਵਰ ਰੋਸ਼ਨ ਕੀਤਾ ਹੋਇਆ ਹੈ। ਡਾਕਟਰ ਨਵੀਦ ਸਈਦ ਦਾ ਜਦੋਂ ਜ਼ਿਕਰ ਆਉਂਦਾ ਹੈ ਤਾਂ ਪ੍ਰੋਫੈਸਰ, ਸਾਇੰਟੀਫਿਕ ਡਾਇਰੈਕਟਰ, ਐਲਬਰਟਾ ਚਿਲਡਰਨਸ ਹਸਪੀਟਲ ਰਿਸਰਚ ਇੰਸਟੀਟਿਊਟ, ਯੂਨੀਵਰਸਿਟੀ ਆਫ ਕੈਲਗਰੀ ਦੇ ਨਾਲ ਨੇ। PhD ਦੇ ਸਟੂਡੈਂਟਸ ਇਹਨਾਂ ਦੇ ਕੋਲ ਪੜ੍ਹਦੇ ਨੇ ਅਤੇ ਇਹਨਾਂ ਦੇ ਨਾਮ ਇਹ ਸਿਹਰਾ ਹੈ ਕਿ ਇਹਨਾਂ ਨੇ ਫਸਟ ਐਵਰ ਟੂ ਡਿਵੈਲਪ ਅ ਬਾਇਓਨਿਕ ਹਾਈਬ੍ਰਿਡ, ਇੱਕ ਅਜਿਹੀ ਦਿਮਾਗ ਦੇ ਵਿੱਚ ਲੱਗਣ ਵਾਲੀ ਚਿਪ ਡਿਵੈਲਪ ਕੀਤੀ, ਨਿਊਰੋ ਸਾਇੰਸ ਨੂੰ ਸੋਹਣੇ ਤਰੀਕੇ ਨਾਲ ਸਮਝਦੇ ਅਤੇ ਬ੍ਰੇਨ ਐਕਟੀਵਿਟੀਜ਼ ਕਿਸ ਤਰ੍ਹਾਂ ਦੇ ਨਾਲ ਕੰਮ ਕਰਦੀਆਂ ਨੇ, ਬ੍ਰੇਨ ਕੰਟਰੋਲ ਸੈਂਟਰਸ ਕੀ ਨੇ, ਇਹਦੇ ਬਾਰੇ ਬਹੁਤ ਅੱਛੇ ਤਰੀਕੇ ਨਾਲ ਸਮਝਦੇ ਨੇ। ਔਰ ਅਜਿਹੇ ਸਾਇੰਟਿਸਟ ਜਿਨ੍ਹਾਂ ਨੇ ਬ੍ਰੇਨ ਸੈਲਸ ਨੂੰ ਕਨੈਕਟ ਕਰ ਦਿੱਤਾ ਹੈ ਵਿਦ ਦ ਸੈਮੀ ਕੰਡਕਟਰ ਚਿਪ, ਜਿਹਦੀਆਂ ਐਪਲੀਕੇਸ਼ਨ ਜਿਹੜੀਆਂ ਹੈ ਪ੍ਰੋਸਥੈਟਿਕ ਡਿਵਾਈਸਿਸ ਦੇ ਨਾਲ ਵੀ ਜੁੜੀਆਂ ਹੋਈਆਂ ਨੇ। ਇਸ ਸਭ ਦੇ ਚੱਲਦਿਆਂ ਹੋਇਆਂ ਨਾਲ ਹੀ ਸੁਭਾਵਕ ਪੱਧਰ ਦੇ ਉੱਤੇ, ਕਹਿਣ ਦਾ ਮਤਲਬ ਇਹ ਹੈ ਕਿ ਬਿਹੇਵੀਅਰਲ ਆਸਪੈਕਟ ਨੂੰ ਵੀ ਤਾਂ ਅੰਡਰਸਟੈਂਡ ਕਰਨਾ ਜ਼ਰੂਰੀ ਸੀ ਨਾ, ਕਿ ਜੇਕਰ ਦਿਮਾਗ ਕਿਵੇਂ ਫੰਕਸ਼ਨ ਕਰਦਾ ਹੈ, ਕਿਵੇਂ ਕੰਟਰੋਲ ਹੁੰਦਾ ਹੈ, ਨਿਊਰੋ ਸੈਂਟਰਸ ਕੀ ਨੇ, ਇਹ ਸਭ ਨੂੰ ਅੰਡਰਸਟੈਂਡ ਕਰਕੇ ਚੱਲਦੇ ਹਾਂ। ਜੋ ਅਸੀਂ ਹਰਕਤਾਂ ਕਰਦੇ ਹਾਂ, ਜਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਅਸੀਂ ਰਹਿੰਦੇ ਹਾਂ, ਜਿਸ ਤਰ੍ਹਾਂ ਦੇ ਲੋਕਾਂ ਨਾਲ ਅਸੀਂ ਵਿਚਰਦੇ ਹਾਂ, ਉਹਦਾ ਸਾਡੇ ਉੱਤੇ ਕੀ ਪ੍ਰਭਾਵ ਹੁੰਦਾ ਹੈ। ਸਾਡੇ ਘਰ ਪਰਿਵਾਰ ਦੇ ਮਾਹੌਲ, ਸਾਡੇ ਆਲੇ ਦੁਆਲੇ ਦੇ, ਸਾਡੇ ਦੇਸ਼ ਦੇ ਮਾਹੌਲ ਕਿਹੋ ਜਿਹੇ ਨੇ। ਜੇਕਰ ਇੱਕ ਛੋਟਾ ਬੱਚਾ ਹੈ, ਉਹਦੇ ਉੱਤੇ ਕੋਈ ਕਹਿਰ ਟੁੱਟ ਪਵੇ ਤੇ ਉਸ ਬੱਚੇ ਦੇ ਦਿਮਾਗ ਦੇ ਉੱਤੇ ਕਿਵੇਂ ਅਸਰ ਪਏਗਾ, ਔਰ ਵੱਡਾ ਹੁੰਦਾ ਹੋਇਆ ਉਹਦੀ ਸੋਚ, ਉਹਦਾ ਬ੍ਰੇਨ ਕਿਵੇਂ ਦਾ ਬਣ ਜਾਏਗਾ। ਕੁਝ ਇਸ ਤਰ੍ਹਾਂ ਦੀ ਹੀ ਅੱਜ ਦੀ ਸਾਡੀ ਗੱਲਬਾਤ ਹੋਣ ਵਾਲੀ ਹੈ। ਅਸੀਂ ਸੁਣਦੇ ਹਾਂ ਕਿ ਚਾਈਲਡਹੁੱਡ ਟਰਾਮਾ ਜਿਨ੍ਹਾਂ ਬੱਚਿਆਂ ਨੂੰ ਫੇਸ ਕਰਨਾ ਪੈਂਦਾ ਹੈ, ਉਹਨਾਂ ਦੀ ਪੂਰੀ ਜ਼ਿੰਦਗੀ ਜਿਹੜੀ ਆ ਮੁਤਾਸਰ ਹੋ ਜਾਂਦੀ ਹੈ। ਪਰ ਕਿਸ ਤਰ੍ਹਾਂ ਹੁੰਦੀ ਹੈ ਕਿ ਉਹਦੇ ਤੋਂ ਹੀਲ ਨਹੀਂ ਕੀਤਾ ਜਾ ਸਕਦਾ, ਅਤੇ ਜੇਕਰ ਅਸਰਾਤ ਹੈਗੇ ਆ ਤਾਂ ਉਹ ਕਿਸ ਤਰ੍ਹਾਂ ਦੇ ਨੇ, ਇਹਦੇ ਬਾਰੇ ਅੱਜ ਦੇ ਪ੍ਰੋਗਰਾਮ ਰੋਸ਼ਨੀ 'ਚ ਅਸੀਂ ਗੱਲ ਕਰਾਂਗੇ। ਇਟ ਇਜ਼ ਗੋਇੰਗ ਟੂ ਬੀ ਕੁਆਇਟ ਇੰਟਰਸਟਿੰਗ ਸ਼ੋ, ਤੁਸੀਂ ਮਿਸ ਨਹੀਂ ਕਰਨਾ। ਡਾਕਟਰ ਨਵੀਦ ਸਈਦ ਜੀ ਮੇਰੇ ਨਾਲ ਪ੍ਰੋਗਰਾਮ ਸ਼ਾਮਲ ਹੋ ਚੁੱਕੇ ਨੇ। ਵੈਲਕਮ। Really good to be here. Thank you. Gurpreet ji, ਤੁਹਾਡਾ ਬਹੁਤ-ਬਹੁਤ ਧੰਨਵਾਦ। ਡਾਕਟਰ ਸਈਦ, ਅਸੀਂ ਸਭ ਤੋਂ ਪਹਿਲਾਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ, when we say childhood trauma, you as a scientist and ਇੰਨੇ ਸੋਹਣੇ ਤਰੀਕੇ ਨਾਲ ਇਸ ਬਿਹੇਵੀਅਰ ਆਸਪੈਕਟ ਨੂੰ ਸਮਝਦਿਆਂ ਹੋਇਆਂ ਕਿਵੇਂ ਇਹਨੂੰ ਐਕਸਪਲੇਨ ਕਰਦੇ ਹੋ? ਦੇਖੋ, ਜਿਹੜਾ ਚਾਈਲਡਹੁੱਡ ਟਰਾਮਾ ਹੈ, ਇਹਦੀਆਂ ਇਹਨੀ ਕੋਈ ਵੀ ਤੁਸੀਂ ਦੇਖੋ, ਫਰਾਈਟਨਿੰਗ, ਥ੍ਰੈਟਨਿੰਗ, ਭਾਵੇਂ ਉਹ ਲਾਈਫ ਨੂੰ ਬੱਚੇ ਦੀ ਥ੍ਰੈਟਨਿੰਗ ਹੋਏ ਜਾਂ ਉਹਦੇ ਬਿਹੇਵੀਅਰ ਦੇ ਅੰਦਰ ਕੋਈ ਵੀ ਥ੍ਰੈਟਨਿੰਗ ਸਿਚੁਏਸ਼ਨ ਜਿਹੜੀ ਫੀਅਰ ਕ੍ਰੀਏਟ ਕਰਦੀ ਹੈ, ਐਂਗਜ਼ਾਇਟੀ, ਪੈਨਿਕ ਕ੍ਰੀਏਟ ਕਰਦੀ ਹੈ, ਉਹਨੂੰ ਅਸੀਂ ਡਿਫਾਈਨ ਕਰਦੇ ਹਾਂ ਐਜ਼ ਅ ਟਰਾਮਾ। ਅਤੇ ਇਹ ਟਰਾਮਾ ਪਰਸਨਲ ਵੀ ਹੋ ਸਕਦਾ ਹੈ ਬੱਚੇ ਦਾ, ਜਿਹਦੇ ਉੱਤੇ ਸਾਰੀਆਂ ਇਹ ਮੁਸ਼ਕਿਲਾਂ ਹੁੰਦੀਆਂ ਨੇ। ਘਰਾਂ 'ਚ ਸਾਡੇ ਇਹਨੇ ਬੱਚੇ ਨੂੰ ਕੁੱਟਦੇ ਨੇ, ਮੁਹੱਲੇ ਦੇ ਬੱਚੇ ਕੁੱਟਦੇ ਨੇ, ਜਾਂ ਪਰਸਨਲ ਜਿਹੜੀ ਹੈ ਇਹਦੇ ਨਾਲ ਵੀ ਟਰਾਮਾ ਕ੍ਰੀਏਟ ਹੁੰਦਾ ਹੈ। ਅਤੇ ਦੂਜੀ ਫਾਰਮ ਜਿਹੜੀ ਹੈ, ਅਗਰ ਉਹ ਬੱਚਾ ਕਿਸੇ 'ਤੇ ਡਿਪੈਂਡ ਕਰਦਾ ਹੈ, ਰਿਲਾਈ
ਇਹਨੇ ਕਰਦਾ ਹੈ, ਜਿਹੜਾ ਪ੍ਰੋਟੈਕਟਰ ਹੈ, ਗਾਰਡੀਅਨ ਹੈ, ਅਗਰ ਉਹਨਾਂ ਨੂੰ ਕੋਈ ਵੀ ਟਰਾਮਾ ਹੁੰਦਾ ਹੈ ਤਾਂ ਬੱਚਾ ਉਹ ਵੀ ਟਰਾਮਾ ਆਪਣੇ ਉੱਤੇ ਲੈ ਲੈਂਦਾ ਹੈ। ਤੇ ਇਹ ਫੈਮਿਲੀ ਦੇ ਅੰਦਰ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੇ ਬੱਚੇ ਦੀ ਜ਼ਹਿਨੀ ਨਸ਼ੋ ਨੁਮਾ ਦੇ ਉੱਤੇ ਬੜਾ ਅਸਰ ਰੱਖਦੀਆਂ ਨੇ। ਇਹ ਤੋਂ ਇਲਾਵਾ ਤੁਸੀਂ ਦੇਖੋ ਘਰੋਂ ਬਾਹਰ ਜਿਹੜਾ ਹੈ ਉਹ ਵੀ मुख्तलिफ़ किस्म का ट्रामा हो सकता है, जैसे एनवायरमेंटल कोई ट्रामा हो गया, जलजला आ गया, बारिश है, तुहाडे तूफान आ गया, तो उस तो बाद गड्डी दे कार दे कोई एक्सीडेंट हो गया है। इस तरह तुसी देखो कि टैररिस्ट एक्टिविटीज़ ने, तो तुसी देखो मंदिरां मस्जिदां गुरु इहदे पब्लिक जिहड़ी आपस विच लड़दी है वो भी बच्चे दे उत्ते उहदे उसी तरह दे असरात हुंदे ने। ते इन एडिशन टू इमीडिएट इंडिविजुअल फैमिली तो होने के नाल बाहर तो जोड़े असरात ने वो भी बड़ा असर रखते हैं। तुसीं देखो जिन्हां दे बच्चे जोड़े फौजी ने वो जो जंग ते जाते हैं वो फियर क्रिएट करते हैं, तो रेफ्यूजीज़ ने इस तरह उन्हां दा भी यही हाल है। हुण जदों सीरियन रेफ्यूजीज़ आए सी तो उन्होंने एक माँ सी तो उहदे नाल 2 बच्चे सन, तो उन्होंने कहा कि जी उन्होंने ਤੁਸੀਂ ਇਹਨਾਂ ਨੂੰ ਸਿਖਾਓ ਕਿ ਇੱਥੇ ਕਿਸ ਤਰ੍ਹਾਂ ਰਹਿਣਾ ਹੈ ਸਾਡੇ ਸ਼ਹਿਰ 'ਚ। ਤਾਂ ਮੈਂ ਉਹਨਾਂ ਨੂੰ ਬੱਸ 'ਚ ਲੈ ਕੇ ਜਾ ਰਿਹਾ ਸੀ, ਮਾਂ ਮੇਰੇ ਨਾਲ ਬੈਠੀ ਸੀ, ਬੱਚੇ ਅੱਗੇ ਬੈਠੇ ਸਨ। ਹੁਣ ਜਦੋਂ ਸ਼ੋਰ ਹੋਇਆ, ਪ੍ਰੈਸ਼ਰ ਨਾਲ ਦਰਵਾਜ਼ਾ ਖੁੱਲ੍ਹਾ ਅਤੇ ਬੰਦ ਹੋਇਆ ਤਾਂ ਬੱਚੇ ਇੱਕਦਮ ਡਰ ਗਏ ਅਤੇ ਮਾਂ ਨੇ ਛਾਲ ਮਾਰ ਕੇ ਬੱਚਿਆਂ ਦੇ ਉੱਤੇ ਆ ਗਈ। ਅਤੇ ਇਹ ਤੁਸੀਂ ਦੇਖੋ ਇਹ ਟਰਾਮਾ ਜਿਹੜਾ ਉਹਨਾਂ ਨੇ ਆਪਣੇ ਦੇਖੇ ਸੀ, ਬੰਬ ਬਲਾਸਟ ਹੋ ਰਹੇ ਨੇ ਇੱਧਰ, ਉਹਦਾ ਅਸਰ ਨਾ ਸਿਰਫ ਬੱਚਿਆਂ ਦੇ ਉੱਤੇ ਹੋਇਆ ਬਲਕਿ ਮਾਪਿਆਂ 'ਤੇ ਵੀ ਉਹਦਾ ਅਸਰ ਹੋਇਆ। ਤਾਂ ਇਸੇ ਤਰ੍ਹਾਂ ਤੁਸੀਂ ਦੇਖੋ ਬੜੀਆਂ ਜਿਹੜੀਆਂ ਇਹੋ ਜਿਹੀਆਂ ਨੇ ਬਹੁਤ ਇੰਟਰਨਲ ਐਕਸਟਰਨਲ ਐਕਟੀਵਿਟੀਜ਼ ਨੇ, they leave a permanent mark oftentimes on the minds or the brain of these children. ਹੁਣ ਤੁਸੀਂ ਦੇਖੋ ਅਗਰ ਬਿੱਲੀ ਜਿਹੜੀ ਹੈ ਸਾਡੇ ਘਰ ਦੇ ਅੰਦਰ ਪਾਲਤੂ ਹੈ, ਉਹ ਅਗਰ ਕਿਸੇ ਹੌਟ ਸਟੋਵ ਦੇ ਉੱਤੇ ਬਰਨ ਕਰ ਜਾਂਦੀ ਹੈ ਉਹਦੇ ਨੇੜੇ ਕਦੇ ਨਹੀਂ ਜਾਏਗੀ, ਕਿਉਂਕਿ ਉਹ ਪਰਮਾਨੈਂਟਲੀ ਟੈਗ ਹੋ ਗਿਆ ਫੀਅਰ ਉਹਦੇ ਬ੍ਰੇਨ 'ਤੇ। ਅਤੇ ਇਨਸਾਨਾਂ ਨੂੰ ਤੁਸੀਂ ਸਿਖਾ ਸਕਦੇ ਹੋ ਕਿ ਦੇਖੋ ਇਹ ਹਾਰਟ ਸੀ, ਜੋ ਤੁਸੀਂ ਇਹਨੂੰ ਹੱਥ ਲਾਇਆ ਤਾਂ then you got burned, but you can actually touch it when it's cold. So that resiliency ਜਿਹੜੀ ਹੈ ਇਹ ਸਾਨੂੰ ਉਹਨਾਂ ਯਾਨੀ ਜੋ ਜ਼ਹਿਨੀ ਤਸ਼ੱਦਦ ਹੈ, ਪਰੇਸ਼ਾਨੀ ਹੈ, ਇਹਨਾਂ ਤੋਂ ਬਾਹਰ ਕੱਢ ਸਕਦੀਆਂ ਨੇ। ਅਤੇ ਇਸੇ 'ਤੇ ਵੀ ਜ਼ਿਆਦਾ ਫੋਕਸ ਲੋਕਾਂ ਨੂੰ ਕਰਨਾ ਚਾਹੀਦਾ ਹੈ। ਇਹ ਬਹੁਤ ਖੂਬਸੂਰਤ ਪੱਖ ਹੈ ਹਿਊਮਨ ਬੀਇੰਗਸ ਦੇ ਵਿੱਚ। ਦੈਟਸ ਵਟ ਹਿਊਮਨ ਬੀਇੰਗਸ ਨੂੰ ਡਿਫਰੈਂਟ ਬਣਾਉਂਦਾ ਆ ਬਾਕੀਆਂ ਤੋਂ, ਕਿ ਰੈਜ਼ੀਲੀਅੰਸ ਜਿਹੜੀ ਚੇਂਜ ਜਾਂ ਹੀਲਿੰਗ ਜਿਹੜੀ ਹੈ ਉਹ ਜੇਕਰ ਕਲਟੀਵੇਟ ਕੀਤੀ ਜਾਏ ਜਾਂ ਸਿਖਾਈ ਜਾਏ ਤਾਂ ਡੈਫੀਨੇਟਲੀ ਚੇਂਜ ਆਉਂਦੀ ਆ। ਸਾਡਾ ਬ੍ਰੇਨ ਇੰਨਾ ਭੋਲਾ ਆ। ਨਹੀਂ, ਬ੍ਰੇਨ ਤਾਂ ਹੈ ਭੋਲਾ, ਪਰ ਬਾਜ਼ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਬਚਪਨ ਦੇ ਅੰਦਰ ਉਹ ਪਰਮਾਨੈਂਟਲੀ ਟੈਗ ਕਰ ਦਿੰਦੀਆਂ ਨੇ। ਹੁਣ ਪੁਲਿਸ ਡਿਪਾਰਟਮੈਂਟ ਨਾਲ ਅਸੀਂ ਕੰਮ ਕਰ ਰਹੇ ਸੀ ਹਸਪਤਾਲ ਦੇ ਅੰਦਰ, ਅਤੇ ਉਹ ਇੱਕ ਔਰਤ ਨੂੰ ਲੈ ਕੇ ਆਏ, ਲੇਡੀ ਸੀ, ਉਹਦਾ ਕੱਦ ਹਾਲੀ 5 ਫੁੱਟ ਵੀ ਨਹੀਂ ਹੋਣਾ, 9, 10। ਉਹਨੂੰ ਲੈ ਕੇ ਆਏ, 2 ਪੁਲਿਸ ਵਾਲਿਆਂ ਦੇ ਕਾਬੂ ਨਹੀਂ ਆ ਰਹੀ ਸੀ ਉਹ। ਅੱਛਾ। ਉਹਨਾਂ ਨੇ ਜ਼ਬਰਦਸਤੀ ਉਹਨੂੰ ਬਿਠਾਇਆ ਕੁਰਸੀ 'ਤੇ, ਉਹਨੇ ਹੱਥ ਵੀ ਉਹਦੇ ਬੰਨ੍ਹੇ ਸੀ, ਉਹਨੇ ਇੱਕ ਪੁਲਿਸ ਵਾਲੇ ਨੂੰ ਇੱਧਰ ਸੁੱਟਤਾ, ਇੱਕ ਨੂੰ ਉੱਧਰ ਸੁੱਟਤਾ, ਤੋ ਚੀਖਾਂ ਮਾਰਨ ਡਈ ਸੀ ਜਿਸ ਤਰ੍ਹਾਂ ਕੋਈ ਬਘਿਆੜ ਜਿਹੜਾ ਹੈ ਨਾ ਉਹ ਕੋਈ ਡਰਾਉਣੀ ਆਵਾਜ਼ ਕੱਢ ਰਿਹਾ। ਅਤੇ ਉਹ ਉਹਨਾਂ ਨੂੰ ਟਰੰਕੁਲਾਈਜ਼ ਕਰਕੇ ਬਿਠਾਇਆ। ਉਹਦਾ ਮੀਆਂ ਸ਼ੌਹਰ ਆ ਗਿਆ, ਹਿਸਪੈਨਿਕ ਫੈਮਿਲੀ ਸੀ। ਉਹ ਕਹਿੰਦਾ ਮੇਰੀ ਬੀਵੀ ਨੂੰ ਇੱਥੇ ਤੁਸੀਂ ਕਿਉਂ ਲੈ ਕੇ ਆ ਗਏ ਹੋ, ਇਹਨੂੰ ਤਾਂ ਜਾਣਾ ਚਾਹੀਦਾ ਸੀ ਵਿਚ ਕੋਲ ਕਰਾਫਟ ਕੋਲ। ਉਹ ਜਿਹੜਾ ਇਹਨਾਂ ਦਾ ਪ੍ਰੀਸਟ ਹੈ ਉਹ ਇਹਦਾ ਜਿੰਨ ਕੱਢੇਗਾ, ਭੂਤ ਕੱਢੇਗਾ। ਤੇ ਉਹਦਾ ਜਦੋਂ ਥੋੜ੍ਹੀ ਅਸੀਂ ਤਫਤੀਸ਼ ਕੀਤੀ ਤਾਂ ਪਤਾ ਲੱਗਾ ਕਿ ਉਹ ਬਚਪਨ 'ਚ ਹੁੰਦੀ ਸੀ 4 ਸਾਲ ਦੀ, ਉਹਦਾ ਚਾਚਾ ਉਹਨੂੰ ਸੈਕਸ਼ੂਅਲੀ ਅਬਿਊਜ਼ ਕਰਦਾ ਸੀ। ਉਹ ਹੁਣ ਉਹਨੂੰ ਬੰਦ ਕੇ ਰੱਖਦਾ ਸੀ, ਉਹ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਸੀ। ਤੇ ਜਿਹੜਾ ਤੁਹਾਡਾ ਸਿੰਪੈਥੈਟਿਕ ਪਾਰਟ ਆਫ ਦ ਬ੍ਰੇਨ ਹੈ ਉਹ ਕੀ ਕਰਦਾ ਹੈ ਕਿ ਇਹਨਾਂ ਹਾਲਾਤ ਦੇ ਅੰਦਰ ਜਾਂ ਤਾਂ ਤੁਸੀਂ ਫਰੀਜ਼ ਕਰ ਜਾਓਗੇ। ਬਿਲਕੁਲ ਬੱਚੇ ਜਿਹੜੇ ਡਰ ਜਾਂਦੇ ਨੇ, ਜਦੋਂ ਡਰ ਜਾਂਦੇ ਨੇ ਤਾਂ ਦੇ ਆਰ ਆਲਸੋ ਰੀਅਲੀ ਵੋਮਿਟ, ਦੇ ਵਿਲ ਪੀ, ਦੇ ਹੈਵ ਨੋ ਬਲੈਡਰ ਕੰਟਰੋਲ, ਦੇ ਵਿਲ ਸਵੈਟ, ਦੇ ਹੈਵ ਐਂਗਜ਼ਾਇਟੀ। ਅਤੇ ਉਹ ਦੂਜਾ ਉਹਦਾ ਅਸਰ ਹੈ ਕਿ ਦੇ ਵਿਲ ਫਾਈਟ ਔਰ ਦੇ ਵਿਲ ਫਰੀਜ਼ ਔਰ ਦੇ ਵਿਲ ਫਲਾਈਟ। ਸੋ ਇਹ ਸਾਰੇ ਜਿਹੜੇ ਸਿਸਟਮ ਨੇ ਟ੍ਰਿਗਰ ਹੋ ਜਾਂਦੇ ਨੇ। ਹੁਣ ਤੁਸੀਂ ਦੇਖੋ ਮੈਂ ਜਦੋਂ ਛੋਟਾ ਜਿਹਾ ਸੀ ਅਤੇ ਮੈਨੂੰ ਯਾਦ ਹੈ ਅਜੇ ਵੀ ਕਿ ਗਰਮੀਆਂ 'ਚ ਅਸੀਂ ਬਾਹਰ ਸੌਂਦੇ ਹੁੰਦੇ ਸੀ, ਮੌਸਮ ਠੰਡਾ ਹੁੰਦਾ ਸੀ, ਅਤੇ ਆਈ ਵੋਕ ਅਪ ਐਟ 5 o'clock in the morning, ਅੱਖ ਖੁੱਲ੍ਹ ਗਈ, ਮੈਨੂੰ ਪਿਆਸ ਲੱਗੀ ਸੀ, ਮੈਂ ਇੱਕ ਪਾਣੀ ਪੀਣ ਵਾਸਤੇ ਉੱਠਿਆ ਤਾਂ ਮੈਂ ਦੇਖਿਆ ਕੋਈ ਬੰਦਾ ਜਿਹੜਾ ਹੈ ਉਹ ਸੂਟਕੇਸ ਚੱਕ ਕੇ ਸਾਡੇ ਪਿਛਲੇ ਦਰਵਾਜ਼ੇ ਤੋਂ ਬਾਹਰ ਨਿਕਲ ਰਿਹਾ। ਅਤੇ ਹੁਣ ਮੈਂ ਆਵਾਜ਼ ਕੱਢਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਸਲੀਪ ਦੇ ਅੰਦਰ ਤੁਸੀਂ ਸੋ ਰਹੇ ਹੁੰਦੇ ਹੋ ਤਾਂ ਤੁਹਾਡੇ ਮਸਲਸ ਪੈਰਾਲਾਈਜ਼ ਹੁੰਦੇ ਨੇ, ਤਾਂ ਉਹ ਮੈਂ ਆਵਾਜ਼ ਨਹੀਂ ਕੱਢ ਸਕਦਾ ਸੀ।
ਮੇਰੇ ਤੋਂ ਕੋਈ ਵੀ ਚੋਰ ਦੀ ਆਵਾਜ਼ ਨਹੀਂ ਨਿਕਲਦੀ, ਮੈਂ ਖਾਲੀ ਚੀਖਣ ਡਿਆ ਸੀ। ਹੁਣ ਵੀ ਜਦੋਂ ਮੈਨੂੰ ਕਦੀ ਨਾਈਟਮੇਅਰ ਹੁੰਦਾ ਹੈ ਤਾਂ that sound actually comes out. I never get to express what is happening. So I think many of these things ਜਿਹੜੀਆਂ ਹੁੰਦੀਆਂ ਬਚਪਨ ਦੇ ਅੰਦਰ ਇਹ permanently ਟੈਗ ਕਰ ਦਿੰਦੀਆਂ ਨੇ। ਅਸੀਂ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਾਫੀ ਹੱਦ ਤੱਕ ਕਾਮਯਾਬ ਵੀ ਹੋ ਜਾਂਦੇ ਆ। ਇਹ ਰੈਜ਼ੀਲੀਐਂਸੀ ਜਿਹੜੀ ਹੈ ਇਹ ਸਾਡਾ ਬਹੁਤ ਹੀ ਵੱਡਾ ਯਾਨੀ ਇੱਕ ਸਾਡੇ ਅੰਦਰ ਵਧੀਅਤ ਕੀਤੀ ਹੈ, ਕਿਰਪਾ ਹੈ ਰੱਬ ਦੀ ਕਿ ਉਹਨੇ ਸਾਨੂੰ ਇਹ ਵਧੀਅਤ ਕਰਤਾ ਹੈ ਕਿ ਜਿਹੜੇ ਟਰਾਮਾ ਹੈ ਇਹ ਤੋਂ ਅਸੀਂ ਬਾਹਰ ਨਿਕਲ ਸਕਦੇ ਹਾਂ ਕਿਸੇ ਤਰ੍ਹਾਂ। ਬਹੁਤ ਖੂਬਸੂਰਤ। ਪਰ ਇਹ ਗੱਲ ਜ਼ਰੂਰ ਹੈ ਕਿ ਛਾਪ ਜਿਹੜੀ ਛੱਡ ਜਾਂਦੀ ਹੈ ਉਹ ਸਿਚੁਏਸ਼ਨ ਜਾਂ ਉਹ ਟਰੋਮੈਟਿਕ ਇਨਸੀਡੈਂਟ ਉਹ ਕਦੇ ਖ਼ਤਮ ਨਹੀਂ ਹੁੰਦੀ, ਪਰ ਉਹ ਤੋਂ ਉੱਭਰਨ ਦੀ ਕੋਸ਼ਿਸ਼ ਜ਼ਿੰਦਗੀ ਭਰ ਸ਼ਾਇਦ ਉਹ ਇਨਸਾਨ ਕਰਦਾ ਰਹਿੰਦਾ ਹੈ। ਬਚਪਨ ਦੇ ਵਿੱਚ ਚਾਹੇ ਵਾਰ ਟੌਰਨ ਏਰੀਆਜ਼ ਨੇ, ਅੱਜ ਕੱਲ੍ਹ ਜਿਸ ਤਰ੍ਹਾਂ ਦੀਆਂ ਤਸਵੀਰਾਂ ਐਂਡ ਵੀਡੀਓਜ਼ ਸਾਨੂੰ ਚਾਹੇ ਯੂਕਰੇਨ ਰਸ਼ੀਆ ਦੀ ਜੰਗ ਕਰਕੇ ਜਾਂ ਫਿਰ ਇਜ਼ਰਾਈਲ ਐਂਡ ਗਾਜ਼ਾ ਦੀ ਜੰਗ ਕਰਕੇ ਸਾਨੂੰ ਸਾਹਮਣੇ ਆਉਂਦੀਆਂ, ਦੁੱਖ ਲੱਗਦਾ ਹੈ ਕਿ ਉਹਨਾਂ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਸਾਡੇ ਮਾਪੇ ਕਿੱਥੇ ਸੁੰਨ ਗੁੰਮ ਬੈਠੇ ਹੋਏ ਆ, ਮਾਪੇ ਮਰ ਚੁੱਕੇ ਨੇ, ਬੱਚਾ ਇਕੱਲਾ ਰਹਿ ਗਿਆ, ਕੁਰਲਾ ਰਿਹਾ ਹੈ, ਰੋ ਰਿਹਾ ਹੈ, ਔਰ ਉਹਨਾਂ ਦਾ ਹਾਲ ਪੁੱਛਣ ਵਾਲਾ ਕੋਈ ਨਹੀਂ, ਪਤਾ ਨਹੀਂ ਕਿਹਨੇ ਚੱਕ ਕੇ ਲੈ ਜਾਣਾ, ਹਸਪਤਾਲ ਕਿਹਨੇ ਪਹੁੰਚਾਤਾ, ਅੱਗੇ ਕੀ ਹੋਏਗਾ। ਸੋ ਅਜਿਹੀ ਸਿਚੁਏਸ਼ਨਸ ਦੇ ਵਿੱਚ ਮੈਂ ਇੱਕ ਚੀਜ਼ ਸੋਚ ਰਹੀ ਸੀ ਡਾਕਟਰ ਸਾਹਿਬ ਕਿ ਅਸੀਂ ਸੋਲਜਰਸ ਲਈ ਗੱਲ ਕਰਦੇ ਹਾਂ ਕਿ PTSD ਉਹਨਾਂ ਨੂੰ ਹੋ ਜਾਂਦੀ, ਇਹਨਾਂ ਬੱਚਿਆਂ ਦਾ ਕੀ ਹੁੰਦਾ ਹੋਊਗਾ? ਜੀ ਇਹ ਤੁਸੀਂ ਇੰਨੇ $1 ਲੱਖ ਦੀ ਗੱਲ ਕੀਤੀ ਹੈ। ਅਸੀਂ ਚੂਹਿਆਂ ਦੇ ਉੱਤੇ ਐਕਸਪੈਰੀਮੈਂਟ ਕਰਕੇ, ਉਹ ਬੇਬੀ ਸੀ, ਉਹਨੂੰ ਚੂਹਾ ਜਵਾਨ ਸੀ ਯਾਨੀ ਅਡਲਟ ਰੈਟ, ਉਹਨੂੰ ਚੈਰੀ ਬਲੌਸਮ ਦੀ ਖੁਸ਼ਬੂ ਸੁੰਘਾਈ, ਨਾਲ ਹੀ ਉਹਨੂੰ ਦਾ ਇਲੈਕਟ੍ਰਿਕ ਸ਼ੌਕ ਦੇ ਦਿੱਤਾ। ਹੁਣ ਉਹ ਜਦੋਂ ਵੀ ਚੈਰੀ ਬਲੌਸਮ ਦੀ ਖੁਸ਼ਬੂ ਸੁੰਘਦਾ ਉਹਦੇ 'ਤੇ ਖੌਫ ਹਰਾਸ, ਉਹਦੇ 'ਤੇ PTSD, ਐਂਗਜ਼ਾਇਟੀ, ਡਿਪਰੈਸ਼ਨ ਕੰਬਣ ਲੱਗ ਪੈਂਦਾ, ਯੂਰੀਨੇਟ, ਇਟ ਹੈਜ਼ ਨੋ ਕੰਟਰੋਲ। ਤੁਸੀਂ ਕਹਿੰਦੇ ਚਲੋ ਜੀ ਇਹਦਾ ਤਾਂ ਕੰਮ ਹੋ ਗਿਆ। ਹੁਣ ਅਗਰ ਤੁਸੀਂ ਉਹਦੇ ਬੱਚੇ ਲਓ, ਉਹਨਾਂ ਬੱਚਿਆਂ ਨੇ ਨਾ ਕਦੀ ਚੈਰੀ ਬਲੌਸਮ ਦੀ ਖੁਸ਼ਬੂ ਸੂੰਘੀ ਹੈ, ਨਾ ਉਹਨਾਂ ਨੂੰ ਕਦੀ ਸ਼ੌਕ ਦਿੱਤਾ। ਉਹ ਜਦੋਂ ਵੀ ਚੈਰੀ ਬਲੌਸਮ ਦੀ ਖੁਸ਼ਬੂ ਸੂੰਘਦੇ ਨੇ ਉਹਨਾਂ ਦਾ ਉਹੀ ਹਾਲ ਹੁੰਦਾ ਹੈ। ਉਹਨਾਂ ਦੇ ਬੱਚਿਆਂ ਦਾ ਵੀ ਇਹੀ ਹਾਲ ਹੁੰਦਾ ਹੈ। ਅਗਰ ਤੁਸੀਂ ਆਰਟੀਫਿਸ਼ੀਅਲੀ ਵੀ ਇਨਸੈਮੀਨੇਟ ਕਰੋ, ਮੇਲ ਜਿਹਨੂੰ ਤੁਸੀਂ ਸ਼ੌਕ ਕੀਤਾ, ਫੀਮੇਲ ਨੂੰ ਇੰਪ੍ਰੈਗਨੇਟ ਕਰਦੇ ਹੋ ਉਹਦੇ ਨਾਲ, ਉਹਨਾਂ ਦੇ ਬੱਚਿਆਂ ਦਾ ਵੀ ਇਹੀ ਹਾਲ ਹੁੰਦਾ ਹੈ। ਤੇ ਇਹ ਇੰਟਰਜਨਰੇਸ਼ਨਲ ਟਰਾਮਾ, ਇਹ ਤੁਸੀਂ ਦੇਖੋ ਸਾਡੀ ਇੰਡੀਜਨਸ ਪੋਪੂਲੇਸ਼ਨ ਹੈ, ਤੁਸੀਂ ਕਹਿੰਦੇ ਕਿਉਂ ਨਹੀਂ ਬਾਹਰ ਨਿਕਲਦੇ, ਕੰਮ ਕਿਉਂ ਨਹੀਂ ਕਰਦੇ? ਹੁਣ 200 ਸਾਲ ਦਾ ਟਰਾਮਾ ਹੈ, ਤੁਸੀਂ ਉਹਨਾਂ ਨੂੰ ਸਟੰਟ ਕਰਤਾ ਹੈ, ਪੈਰਾਲਾਈਜ਼ ਕਰਤਾ ਹੈ, ਕਿਸੇ ਕੰਮ ਦਾ ਨਹੀਂ ਛੱਡਿਆ। ਤਾਂ ਇਸੇ ਤਰ੍ਹਾਂ ਤੁਸੀਂ ਦੇਖੋ ਗਾਜ਼ਾ ਦੇ ਅੰਦਰ ਜਿਹੜਾ ਕੁਝ ਵੀ ਹੋ ਰਿਹਾ ਹੈ, ਇਹਨਾਂ ਬੱਚਿਆਂ ਦੇ ਅੰਦਰ ਜਿਹੜਾ ਹੈ ਉਹ ਪੋਸਟ ਟਰਾਮੈਟਿਕ ਸਟ੍ਰੈਸ ਡਿਸਆਰਡਰ ਤੋਂ ਕ੍ਰੀਏਟ ਹੋਣਾ ਹੀ ਹੋਣਾ ਹੈ। ਹੁਣ ਇਹਨਾਂ ਦੀ ਪਾਲਿਸੀ ਇਹੀ ਹੈ ਕਿ ਇਹਨਾਂ ਨੂੰ ਇੰਨਾ ਡਰਾ ਦਿਓ ਕਿ ਸਾਡੇ ਅੱਗੇ ਜਿਹੜਾ ਨਾ ਕਦੇ ਸਿਰ ਨਾ ਚੁੱਕਣ, ਜ਼ੁਲਮ, ਤਸ਼ੱਦਦ, ਬਾਰਬਰੀਅਤ। ਮਗਰ ਇਹਦਾ ਅਸਰ ਜਿਹੜਾ ਪਰਪੇਟਰ ਹੈ ਉਹਦੇ ਵੀ ਹੁੰਦਾ ਹੈ। ਉਹ ਵੀ ਆਪਣੇ ਬੱਚਿਆਂ ਨੂੰ ਇਹੀ ਚੀਜ਼ ਜ਼ੁਲਮ, ਤਸ਼ੱਦਦ ਜਿਹੜਾ ਨਾ ਉਹ ਟਰਾਂਸਫਰ ਕਰਦਾ ਹੈ। ਹੁਣ ਤੁਸੀਂ ਦੇਖੋ ਅਗਰ ਬ੍ਰੇਨ ਦੇ ਉੱਤੇ ਸਾਡੇ ਕੋਲ ਓਪਰਚੁਨਿਟੀ ਸੀ, ਆਰਮੀ ਵਾਲਿਆਂ ਨੂੰ ਮੈਂ ਕਿਹਾ ਕਿ ਮੈਨੂੰ ਇਹੋ ਜਿਹੇ ਬੱਚੇ ਲਿਆ ਦਿਓ ਜਿਹੜੇ ਇਹਨਾਂ ਦਹਿਸ਼ਤਗਰਦਾਂ ਦੇ ਕੈਂਪ ਦੇ ਅੰਦਰ ਨੇ, ਆਤੰਕਵਾਦੀ ਜਿੰਨੇ ਵੀ ਨੇ, ਇਹਨਾਂ ਦੇ ਮੈਨੂੰ ਬੱਚੇ ਚੁੱਕ ਕੇ ਤੁਸੀਂ ਲਿਆਓ 2-4। ਉਹਨਾਂ ਨੇ ਬੰਦੇ ਭੇਜਤੇ, ਉਹ ਮੁੰਡੇ ਨੂੰ ਲੈ, 3 ਸਾਲ ਦੀ ਉਹਦੀ ਉਮਰ ਸੀ, ਉਹਦੀ MRI ਕੀਤੀ ਅਸੀਂ। ਤੁਸੀਂ ਦੇਖੋ ਉਹਦਾ ਬ੍ਰੇਨ ਜਿਹੜਾ ਸੀ ਇੱਕ ਨੋਰਮਲ 3-4 ਸਾਲ ਦੇ ਬੱਚੇ ਦੇ ਮੁਕਾਬਲੇ 'ਚ ਅੱਧਾ ਸੀ। ਤੇ ਗ੍ਰੇ ਮੈਟਰ ਜਿਹੜਾ ਰਾਈਟ ਸੱਜੀ ਦਿਮਾਗ ਦੀ ਸਾਈਡ ਖੱਬੀ ਨਾਲ ਗੱਲ ਕਰਦੀ ਹੈ, ਬਿਲਕੁਲ ਖਤਮ। ਤੇ ਇਹਨਾਂ ਦਾ ਜਿਹੜਾ ਹਿਪੋਕੈਂਪਸ ਹੈ ਜਿੱਥੇ ਲਰਨਿੰਗ ਐਂਡ ਮੈਮਰੀ ਹੈ, ਉਹ ਵੀ ਸ਼ਰਿੰਕ ਹੋ ਕੇ 7-8%, ਐਂਡ ਵੂਮਨ ਐਕਚੁਅਲੀ ਗੈਟ ਲਾਰਜਰ ਸ਼ਰਿੰਕੇਜ ਆਫ ਦੇਅਰ ਬ੍ਰੇਨ ਟੂ। ਹੁਣ ਜਦੋਂ ਇਹ ਸ਼ਰਿੰਕ ਹੋ ਜਾਏਗਾ ਤੇ ਉਹਨਾਂ ਦੇ ਅੰਦਰ ਯਾਦ ਕਰਨ ਦੀ ਐਬਿਲਿਟੀ ਨਹੀਂ ਰਹਿੰਦੀ। ਉਹਨਾਂ ਦੇ ਮੇਜਰ ਪਾਰਟਸ ਨੇ ਜਿਹੜੇ ਤੁਹਾਡੀ ਲੋਬਸ ਨੇ, ਫਰੰਟਲ ਲੋਬ ਜਿੱਥੇ ਕੋਗਨਿਟਿਵ ਹੈ, ਕੋਗਨੀਸ਼ਨ ਹੈ, they also shrink as well, and there is no change that will ever be able to repair those brains. So ਬਾਜ਼ ਜਗ੍ਹਾ ਐਸੀ ਨੇ ਕਿ ਤੁਸੀਂ ਛੋਟੀਆਂ ਮੋਟੀਆਂ ਚੀਜ਼ਾਂ ਤੁਸੀਂ ਰਿਪੇਅਰ ਕਰ ਸਕਦੇ ਹੋ, but if it is a structural change ਜਿਹੜੀ ਡਿਵੈਲਪਮੈਂਟ ਦੇ ਅੰਦਰ ਹੁੰਦੀ ਹੈ, ਉਹਨੂੰ ਰਿਪੇਅਰ ਕਰਨਾ ਬੜਾ ਮੁਸ਼ਕਿਲ ਹੁੰਦਾ ਹੈ। ਉਹ ਬੱਚਾ ਜਿਹੜਾ ਸੀ ਉਹ no different than a ਕੁੱਤਾ, ਉਹਨੂੰ ਤੁਸੀਂ ਕਹੋ ਭੌਂਕਣ ਲੱਗ ਪਏਗਾ, ਬੈਠੇਗਾ, ਉਹ ਚੇਨ ਨਾ ਬੰਦੇ ਆ ਉਹਦੇ 'ਤੇ ਟੌਰਚਰ ਕਰਦੇ ਨੇ, ਉਹਨੂੰ ਜ਼ੁਲਮ ਕਰਦੇ ਨੇ। ਤੇ ਜਿਹੜੀ ਐਨਰਿਚਮੈਂਟ ਹੈ ਇਹ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਦੇਖੋ ਚੂਹਿਆਂ ਦੇ ਅੰਦਰ ਵੀ ਅਗਰ ਇੱਕ ਮਾਂ ਆਪਣੇ ਬੱਚਿਆਂ ਨੂੰ ਲਿਖ ਕਰਦੀ ਹੈ, they are good learners. ਅਗਰ ਮਾਂ ਲਿਖ ਨਹੀਂ ਕਰਦੀ ਤੇ ਪੂਅਰ ਲਰਨਰ ਨੇ। ਲੇਕਿਨ ਅਗਰ ਤੁਸੀਂ ਉਹ ਪੂਅਰ ਲਰਨਰਸ ਨੂੰ ਲੈ ਕੇ ਉਹ ਮਾਂ ਜਿਹੜੀ ਲਿਖ ਕਰਦੀ ਹੈ
ਉਹਨੂੰ ਬੱਚੇ ਦੇ ਦਿਓ ਤੇ they become good learners. So this transition actually can happen, this resiliency can happen with a loving and nurturing environment. That's so true. ਡਾਕਟਰ ਸਾਹਿਬ ਇਹ ਕਈ ਵਾਰੀ ਸੁਣਨ ਵਾਲੇ ਸੋਚਦੇ ਹੁੰਦੇ ਆ ਕਿ ਇਹ ਤਾਂ ਵਾਰ ਜਾਂ ਕੌਨਫਲਿਕਟ ਦੀ ਗੱਲ ਕਰ ਰਹੇ ਉਹਨਾਂ ਬੱਚਿਆਂ ਤੇ ਅਸਰ ਹੁੰਦੇ ਹੋਣਗੇ, ਪਰ ਦੇ ਡੋਂਟ ਰੀਅਲਾਈਜ਼ ਕਿ ਆਪਣੀਆਂ ਫੈਮਲੀਜ਼ ਐਂਡ ਆਪਣੇ ਸੋਸਾਇਟਲ ਸੈਟਅਪ ਦੇ ਵਿੱਚ ਅਲੱਗ-ਅਲੱਗ ਲੈਵਲਸ ਤੇ ਉਹ ਕੀ ਗੁਸਤਾਖੀਆਂ ਕਰ ਰਹੇ ਹੁੰਦੇ ਐਜ਼ ਪੇਰੈਂਟਸ ਔਰ ਮੇਬੀ ਗ੍ਰੈਂਡ ਪੇਰੈਂਟਸ ਔਰ ਮੇਬੀ ਸਮ ਐਕਸਟੈਂਡਡ ਫੈਮਲੀ ਮੈਂਬਰਸ, ਕਿ ਜਿਹਦਾ ਬੱਚੇ ਦੀ ਜ਼ਹਿਨੀ ਤਬੀਅਤ ਦੇ ਉੱਤੇ ਕਿੰਨਾ ਅਸਰ ਹੁੰਦਾ। ਸਾਰੀਆਂ ਜਿਹੜੇ ਫੈਮਲੀਆਂ ਨੇ ਪਰੰਪਰਾ ਇਹਨਾਂ ਦੀ ਆਪਣੀਆਂ ਮੁਖਤਲਿਫ ਹੁੰਦੀ ਹੈ। ਹੁਣ ਬਨੋਬੋ ਜਿਹੜੇ ਬੰਦਰ ਨੇ ਉਹਨਾਂ ਨੂੰ ਤੁਸੀਂ ਦੇਖੋ, ਉਹ ਬੱਚਾ ਮਾਂ ਦੇ ਨਾਲ ਬੈਠਾ ਤੇ ਉਹ ਵੀ ਵਿਚਾਰਾ ਖਾ ਰਿਹਾ ਕੁਝ ਨਾ ਕੁਝ, ਤੇ ਦੂਜਾ ਬਾਂਦਰ ਆ ਕੇ ਜਿਹੜਾ ਹੈ ਇਹ ਪ੍ਰਾਈਮੇਟ ਸਪੀਸੀਜ਼ ਹੈ, ਉਹ ਬੱਚੇ ਦੀ ਫੂਡ ਖੋਹ ਲੈਂਦਾ ਹੈ ਤੇ ਉਹਨੂੰ ਚਪੇੜ ਮਾਰ ਕੇ ਚਲਾ ਜਾਂਦਾ ਹੈ। ਤੇ ਮਾਂ ਉਹਨੂੰ ਦੇਖਦੀ ਹੈ, ਦੇਖ ਕੇ ਕੁਝ ਨਹੀਂ ਕਰਦੀ, ਬੈਠੀ ਰਹਿੰਦੀ ਹੈ। ਉਹ ਚਲਾ ਗਿਆ। ਜਿਹੜੇ ਪਾਸਰ ਬਾਈ ਨੇ ਉਹ ਵੀ ਦੇਖ ਰਹੇ ਨੇ ਕਿਸੇ ਨਾਲ ਜ਼ਿਆਦਤੀ ਹੋ ਰਹੀ ਹੈ, ਉਹ ਕੁਝ ਨਹੀਂ ਬੋਲਦੇ, ਖਾਮੋਸ਼ ਰਹਿੰਦੇ ਨੇ। ਹੁਣ ਤੁਸੀਂ ਚਿੰਪੈਂਜ਼ੀਜ਼ ਨੂੰ ਦੇਖੋ, ਉਹਨਾਂ ਦੇ ਅਗਰ ਕਿਸੇ ਬੱਚੇ ਕੋਲੋਂ ਮਾਂ ਦੇ ਸਾਹਮਣੇ ਕੋਈ ਚੀਜ਼ ਖੋਲੀ ਕਿਸੇ ਨੇ, ਉਹ ਉਹਦੇ ਨਾਲ ਲੜਨਾ ਸ਼ੁਰੂ ਕਰ ਦੇਗੀ, ਜਾ ਕੇ ਉਹਨੂੰ ਫਾਈਟ ਵੀ ਕਰੇਗੀ, ਲੇਕਿਨ ਬਿਗਰ ਮੇਲ ਨਾਲ ਕਦੀ ਫਾਈਟ ਨਹੀਂ ਕਰੇਗੀ। ਉਹਨੂੰ ਪਤਾ ਹੈ ਕਿ ਇੱਥੇ ਮੈਨੂੰ ਕੁੱਟ ਪੈ ਜਾਣੀ ਹੈ, ਇਹ ਜ਼ਾਲਿਮ ਨੇ, ਇਹਨੇ ਛੱਡਣਾ ਨਹੀਂ ਹੈ ਮੈਨੂੰ। ਅਤੇ ਜਿਸ ਤਰ੍ਹਾਂ ਇਹਨਾਂ ਦੇ ਅੰਦਰ ਪ੍ਰਾਈਮੇਟ ਦੇ ਅੰਦਰ ਇੱਕ ਡਿਫਰੈਂਟ ਚਾਈਲਡ ਰੇਅਰਿੰਗ, ਆਪਣੀ ਪਰੰਪਰਾ ਨੂੰ, ਆਪਣੀ ਸ਼ਾਂਤੀ ਨੂੰ ਬਰਕਰਾਰ ਰੱਖਣ ਦਾ ਸਿਸਟਮ ਹੈ, ਸਾਡੀਆਂ ਫੈਮਲੀਆਂ 'ਚ ਵੀ ਇਸ ਤਰ੍ਹਾਂ ਹੀ ਨੇ। ਹੁਣ ਤੁਸੀਂ ਦੇਖੋ, ਇਹ ਨਹੀਂ ਕਹਿ ਸਕਦੇ ਹੋ ਕਿ ਆਪਣੇ ਅੰਦਰ, ਆਪਣੀ ਫੈਮਿਲੀ ਦੇ ਅੰਦਰ ਅਸੀਂ ਵੀ ਕੁੱਟ ਖਾ ਲਈ, ਕਦੇ ਵਾਲਿਦ ਨੇ ਤਾਂ ਕਦੇ ਨਹੀਂ ਮਾਰਿਆ, ਲੇਕਿਨ ਵਾਲਦਾ ਕਦੀ ਕਦੀ ਚਪੇੜ ਲਾ ਦਿੰਦੀ ਸੀ। ਨਹਿਰ ਤੇ ਨਹਾਉਣ ਚਲੇ ਗਏ, ਉੱਥੇ ਜਨਾਬ ਬਗੈਰ ਨਾ ਤੈਰਨਾ ਆਉਂਦਾ, ਟਿਊਬ ਨਹੀਂ, ਡੂੰਘੀ ਨਹਿਰ ਹੈ, ਛਾਲ ਮਾਰਤੀ, ਉਹ ਘਰ ਆ ਕੇ ਫਿਰ ਥੋੜ੍ਹੀ ਜਿਹੀ ਪਟਾਈ ਲੱਗਦੀ ਸੀ, ਲੇਕਿਨ ਤੁਹਾਨੂੰ ਇਹ ਪਤਾ ਹੁੰਦਾ ਸੀ ਕਿ ਮਾਂ ਜਿਹੜੀ ਹੈ ਉਹ ਪਿਆਰ 'ਚ ਮਾਰ ਰਹੀ ਹੈ, ਉਹਦਾ ਅਸਰ ਬਿਲਕੁਲ ਨਹੀਂ ਹੁੰਦਾ ਸੀ। ਫਾਦਰ ਨੇ ਤਾਂ ਕਦੀ ਟੱਚ ਨਹੀਂ ਕੀਤਾ। ਤੇ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਕਿ ਪੋਜ਼ੀਟਿਵ ਰੀਇਨਫੋਰਸਮੈਂਟ ਹੁੰਦੀ ਰਹੇ, ਤੇ ਜਿਹੜਾ ਇਹ ਤਸ਼ੱਦਦ ਹੈ ਜਾਂ ਕਦੇ ਕਦੇ ਫੈਂਟੀ ਲੱਗ ਜਾਂਦੀ। ਹੁਣ ਤੁਸੀਂ ਦੇਖੋ ਅਮਰੀਕਾ ਦੇ ਅੰਦਰ 2019 ਦੇ ਅੰਦਰ ਉਹਨਾਂ ਨੇ ਰਿਸਰਚ ਕਰਕੇ ਦੱਸਿਆ ਕਿ 60% ਪੈਰੈਂਟਸ ਐਕਚੁਅਲੀ ਡਿਸਿਪਲਿਨ ਦੇਅਰ ਚਿਲਡਰਨ। ਉਹ ਕਿਸ ਤਰ੍ਹਾਂ ਕਰਦੇ ਨੇ, ਕਦੀ ਉਹਨਾਂ ਨੂੰ ਇਨੀ ਬੈਲਟ ਨਾਲ ਫੈਂਟੀ ਲਾਤੀ ਬਿਲੋ ਦ ਟੋਰਸੋ, ਕਦੇ ਉਹਨਾਂ ਨੇ ਕਿਹਾ ਜਾ ਆਪਣੇ ਕਮਰੇ ਚਲਾ ਜਾ, ਆਈਸੋਲੇਟ ਕਰਤਾ, ਉਹਨਾਂ ਨਾਲ ਗੱਲਬਾਤ ਨਹੀਂ ਕਰਨੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਇਨ ਦੀ ਐਂਡ ਐਕਚੁਅਲੀ ਕਮ and affect the personality of the child who is growing up. ਤੁਸੀਂ ਦੇਖੋ, ਜਦੋਂ ਸਾਡਾ ਬ੍ਰੇਨ ਡਿਵੈਲਪ ਹੁੰਦਾ ਹੈ, ਹਿਊਮਨ ਬੇਬੀ ਬੋਰਨ ਹੁੰਦਾ ਹੈ, ਤਾਂ ਓਨਲੀ 25% ਉਹਦਾ ਬ੍ਰੇਨ ਡਿਵੈਲਪ ਹੈ, ਬਾਕੀ ਸਾਰਾ 75% ਉਹ ਡਿਵੈਲਪ ਹੋਣਾ ਹੈ ਨਰਚਰਿੰਗ ਐਨਵਾਇਰਨਮੈਂਟ ਦੇ ਅੰਦਰ। ਤਾਂ ਜਿੰਨਾ ਬੱਚੇ ਨੂੰ ਇਨਰਿਚ ਐਨਵਾਇਰਨਮੈਂਟ ਮਿਲੇਗਾ, ਤੁਹਾਨੂੰ ਇੱਕ ਮਿਸਾਲ ਦੇਵਾਂ ਕਿ ਜਿਹੜੇ ਮਾਪੇ ਦੋਨੋਂ ਹੀ ਕੰਮ ਕਰਦੇ ਨੇ, ਉਹ ਆ ਕੇ ਆਪਣਾ ਕੰਮ ਡਿਸਕਸ ਕਰਦੇ ਨੇ, ਬੱਚੇ ਵੋਕੈਬੂਲਰੀ ਸੁਣਦੇ ਨੇ ਕਿ ਅੱਜ ਇਕੋਨਮੀ ਬੜੀ, ਅੱਜ ਸਟਾਕ ਇੱਦਾਂ ਜਾ ਰਹੇ ਨੇ, ਅੱਜ ਇੱਧਰ ਹੋ ਗਿਆ, ਅੱਜ ਫਲਾਈਟ ਕੈਂਸਲ ਹੋ ਗਈ, ਅੱਜ ਏਅਰਕ੍ਰਾਫਟ ਕ੍ਰੈਸ਼ ਹੋ ਗਿਆ। ਬੱਚੇ ਜਦੋਂ ਇਹ ਲਫ਼ਜ਼ ਸਿੱਖਦੇ ਨੇ, ਉਹਨਾਂ ਦੇ ਮੁਕਾਬਲੇ ਦੇ ਜਿਹੜੇ ਮਾਪੇ ਘਰ ਆ ਕੇ ਗੱਲ ਹੀ ਨਹੀਂ ਕਰਦੇ, ਆਪਸ 'ਚ ਬਹਿ ਕੇ ਦਾਰੂ 'ਚ ਲੱਗ ਗਏ ਜਾਂ TV ਦੇਖਣ ਲੱਗ ਪਏ, ਉਹਨਾਂ ਦੇ ਅੰਦਰ ਜੋ ਲੈਂਗੁਏਜ ਵੋਕੈਬੂਲਰੀ ਦਾ ਡਿਫਰੈਂਸ ਹੈ 3 ਮਿਲੀਅਨ ਵਰਡਸ ਦਾ ਹੈ। ਵਾਓ! ਸੋ ਯੂ ਕੈਨ ਇਮੈਜਿਨ that ਉਹਨਾਂ ਬੱਚਿਆਂ ਦਾ ਫਿਰ ਇਹ ਵੀ ਇੱਕ ਕਿਸਮ ਦਾ ਬੱਚਿਆਂ ਦੇ ਉੱਤੇ ਡਿਸਐਮਪਾਵਰਮੈਂਟ ਹੈ। ਤੁਸੀਂ ਉਹਨਾਂ ਨੂੰ ਸਕਸੈਸਫੁਲ ਨਹੀਂ ਕਰ ਰਹੇ, ਉਹਨਾਂ ਦੇ ਮੁਕਾਬਲੇ ਤੇ ਜਿਹੜੇ ਬੱਚੇ ਜਿਹੜੇ ਨੇ ਹਾਈਲੀ ਇਲੀਟ ਨੇ, ਪੜ੍ਹੇ ਲਿਖੇ ਨੇ, ਤਾਂ ਮਾਪਿਆਂ ਨੂੰ ਘਰ ਦੇ ਅੰਦਰ ਇਹ ਕੰਸਟਰਕਟਿਵ ਪੋਜ਼ਿਟਿਵ ਰਿਲੇਸ਼ਨਸ਼ਿਪ ਬੜੀ ਜ਼ਰੂਰੀ ਹੈ। ਤੁਸੀਂ ਇੰਟਰਸਟਿੰਗ ਤੁਸੀਂ ਦੇਖੋ 2019 ਦੀ ਜਿਹੜੀ ਰਿਸਰਚ ਸੀ, ਉਹਨਾਂ ਨੇ ਅਮਰੀਕਾ 'ਚ ਦੇਖਿਆ ਕਿ ਇਹ ਏਸ਼ੀਅਨ ਨੇ, ਕਾਲੇ ਨੇ, ਹਿਸਪੈਨਿਕਸ ਨੇ, ਗੋਰੇ ਨੇ, ਇਹਨਾਂ ਦੇ ਸਭ ਤੋਂ ਜ਼ਿਆਦਾ ਚਾਈਲਡ ਵਾਇਲੈਂਸ ਜਾਂ ਅਬਿਊਜ਼ ਜੋ ਹੈ ਉਹ ਕਿਹਨਾਂ 'ਚ ਹੁੰਦਾ ਹੈ। ਉਹ ਇਟ ਟਰਨਸ ਆਊਟ ਦੈਟ ਬਲੈਕਸ ਐਕਚੁਅਲੀ ਆਰ 61%। ਅੱਛਾ। ਹਿਸਪੈਨਿਕਸ ਆ 51%। ਗੋਰੇ ਜਿਹੜੇ ਨੇ ਉਹ 40% ਨੇ, ਤੇ ਜਿਹੜੇ ਸਾਡੇ ਦੇਸੀ ਬਰਾਊਨ ਨੇ ਉਹਨਾਂ 'ਚ ਚਾਈਨੀਜ਼ ਵੀ ਆ ਜਾਂਦੇ ਨੇ 23%। ਹੁਣ ਇਹ ਪ੍ਰੋਬੇਬਲੀ ਹੋ ਸਕਦਾ ਸਾਡੇ ਤੋਂ ਰਿਪੋਰਟ ਹੀ ਨਹੀਂ ਕਰਦੇ, ਉਹ ਕਹਿੰਦੇ ਨੇ ਕਿ ਤੂੰ ਜਾ ਕੇ ਸ਼ਿਕਾਇਤ ਕੀਤੀ ਤੇ somebody gonna get hurt real bad ਤੇ ਉਹ ਰਿਪੋਰਟਿੰਗ ਨਹੀਂ ਹੁੰਦੀ। ਲੇਕਿਨ ਸਭ ਤੋਂ ਵੱਡੀ ਵਜ੍ਹਾ ਉਹਨਾਂ ਨੇ ਇਹ ਦੇਖੀ, ਤੇ ਇੱਕ ਤੇ ਮਾਸ਼ੀ ਸੂਰਤ ਹਾਲ ਹੈ, ਜੌਬ ਹੈ, ਇਕਨੋਮਿਕ ਇਸ਼ੂਜ਼ ਨੇ, ਤੇ ਦੂਜਾ ਸਭ ਤੋਂ ਵੱਡਾ ਇਸ਼ੂ ਉਹਨਾਂ ਨੇ ਦੇਖਿਆ ਕਿ ਡਿਵੋਰਸ। ਉਹ ਮੇਰਾ ਬੇਟਾ ਛੋਟਾ ਸੀ, 3ਰੀ 4th ਜਮਾਤ 'ਚ ਘਰ ਆਇਆ ਕਿ ਮੈਨੂੰ ਹੱਕ ਦੇਣ ਲੱਗਾ,
मैं क्या आज की हो गया मैनू तू जफ्फी पा रहा कहने लगा डैड मेरी पूरी क्लास मैं वाहिद बच्चा दे दोनों मापे इकट्ठे रहंदे ने हुण जिहड़ा सेपरेशन है this also is a form of child trauma. It traumatizes children और ਉਹ ਵੀ ਜਿਹੜਾ ਹੈ ਗੋਰਿਆਂ ਦੇ ਅੰਦਰ ਇਸੇ ਵਜ੍ਹਾ ਨਾਲ ਉਹਨਾਂ ਦੇ ਬੱਚੇ ਵੀ ਟਰਾਮਾਟਾਈਜ਼ਡ ਨੇ. ਡਿਊਰਿੰਗ ਦ ਟਾਈਮ ਵੈਨ ਆਈ ਵਾਸ ਟੀਚਿੰਗ ਅਸੀਂ ਇੰਡੀਆ ਦੇ ਵਿੱਚ ਸੀਗੇ ਬੱਚਿਆਂ ਨੂੰ ਅਸੀਂ ਕਿਹਾ ਕਿ ਓਕੇ ਤੁਸੀਂ ਆਪਣੀ ਡਾਕੂਮੈਂਟਰੀ ਤਿਆਰ ਕਰਨੀ ਹੈ ਤੇ ਇੱਕ ਨੇ ਇਰਾਦਾ ਬਣਾਇਆ ਕਿ ਅਸੀਂ ਜਿਹੜੇ ਡਰੱਗ ਐਡਿਕਟਸ ਨੇ ਉਹਨਾਂ ਤੇ ਡਾਕੂਮੈਂਟਰੀ ਬਣਾਈਏ. ਗਏ ਰਿਸਰਚ ਕੀਤੀ ਰੇਲਵੇ ਸਟੇਸ਼ਨ ਦੇ ਕੋਲ ਕੁਝ ਬੱਚੇ ਜਿਹੜੇ ਅਬੈਂਡਨਡ ਕਿਡਸ ਸੀਗੇ 7-8-9 ਸਾਲ 10 ਸਾਲ ਦੀ ਉਮਰ ਤੇ ਉਹ ਕਿਸ ਤਰ੍ਹਾਂ ਆਪਣੇ ਰੁਮਾਲ ਦੇ ਉੱਤੇ ਸਪਿਰਿਟ ਪਾ ਕੇ ਉਹਨੂੰ ਹੀ ਸੁੰਘ ਕੇ ਕਹਿੰਦੇ ਅਸੀਂ ਇੱਥੇ ਹੀ ਪੈ ਜਾਈਦਾ ਇੱਥੇ ਹੀ ਭੀਖ ਮੰਗ ਲਈਦੀ ਹੈ ਇੱਥੇ ਹੀ ਸੌਂ ਜਾਈਦਾ. ਮੇਰੇ ਮਨ 'ਚ ਉਸਦੇ ਬਾਰੇ ਖਿਆਲ ਆਉਂਦਾ ਜਦ ਅਸੀਂ ਇਹਦੇ ਬਾਰੇ ਗੱਲ ਕਰ ਰਹੇ ਹਾਂ ਕਿ ਉਹਨਾਂ ਦੀ ਲਾਈਫ ਕਿਹੋ ਜਿਹੀ ਹੁੰਦੀ ਹੋਊਗੀ. ਅਗੇਨ ਅ ਕੁਐਸਚਨ ਇਟਸ ਸੋ ਹਾਰਡ. ਆਈ ਥਿੰਕ ਦੇਖੋ ਬੱਚੇ ਜਿਹੜੇ ਨੇ ਸਾਂਝੇ ਨੇ ਇਹ ਸਾਰੇ ਇਹਨਾਂ ਦਾ ਕੋਈ ਦੀਨ ਧਰਮ ਕੋਈ ਪਰੰਪਰਾ ਨਹੀਂ ਸਾਂਝੇ ਬੱਚੇ ਨੇ ਇਹਨਾਂ ਦੀ ਸਾਰੀ ਰਿਸਪੌਂਸਿਬਿਲਿਟੀ ਸਾਡੀ ਵੀ ਹੈ ਕਿਉਂਕਿ ਦੇਖੋ ਇਹਨਾਂ ਨੇ ਹੁਣ ਅੱਗੇ ਜਾ ਕੇ ਮੁਸਤਕਬਲ ਦੇ ਮਹਿਮਾਰ ਵੀ ਬਣਨਾ ਇਹਨਾਂ ਨੇ ਸਾਹਿਬ ਕਿਰਦਾਰ ਵੀ ਬਣਨਾ ਇਹਨਾਂ ਨੇ ਸੁਸਾਇਟੀ ਦਾ ਹਿੱਸਾ ਬਣਨਾ. ਹੁਣ ਤੁਸੀਂ ਦੇਖੋ ਤੁਸੀਂ ਚਾਹੁੰਦੇ ਹੋ ਕਿ ਬੱਚੇ ਤੁਹਾਡੇ ਟੈਕਸ ਪੇਅਰ ਹੋਣ ਟੈਕਸ ਬਰਡਨ ਨਾ ਹੋਣ. ਜੇ ਤੁਹਾਡੇ ਪੈਰ ਦਾ ਟੋ ਨੇਲ ਵੀ ਜੇ ਦੁਖਦਾ ਹੈ ਤਾਂ ਸਾਰੀ ਬਾਡੀ ਜਿਹੜੀ ਅਵੇਕ ਰਹਿੰਦੀ ਹੈ ਅਤੇ ਇਹਨਾਂ ਦੇ ਬੱਚੇ ਸਾਰੇ ਸਾਂਝੇ ਨੇ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਲੈ ਕੇ ਤੁਸੀਂ ਜਾਣਾ ਚਾਹੀਦਾ. ਹੁਣ ਤੁਸੀਂ ਦੇਖੋ ਇੱਕ ਬੱਚਾ ਹੁਣ ਤਾਂ ਐਕਸਪੈਰੀਮੈਂਟ ਕਰਨ ਵੀ ਨਹੀਂ ਦਿੰਦੇ. ਵਾਟਸਨ ਨੇ ਕੀਤਾ ਕਿ ਉਹ ਬੱਚੇ ਦੇ ਸਾਹਮਣੇ ਉਹਨਾਂ ਨੂੰ ਕੱਡਲੀ ਟੋਇਜ਼ ਦੇ ਦਿੱਤੇ ਉਹਨਾਂ ਨੇ ਕਿ ਬਨੀ ਸੀ ਇੱਕ ਰੈਟ ਸੀ ਔਰ ਕੋਈ ਕਲਾਊਨ ਸੀ. ਉਹ ਬੱਚਾ ਉਹਨਾਂ ਨੂੰ ਬੜੇ ਨਾਲ ਪਿਆਰ ਨਾਲ ਉਹਨਾਂ ਨੂੰ ਤੇ ਪਿਆਰ ਕਰਦਾ ਹੈ ਉਹਨਾਂ ਦੇ ਮਿਲ ਕੇ ਰਹਿੰਦਾ ਅਤੇ ਫਿਰ ਉਹ ਕੀ ਕਰਦੇ ਨੇ ਜਿਸ ਤਰ੍ਹਾਂ ਹੀ ਬੱਚਾ ਉਹ ਚੂਹਾ ਬਣਿਆ ਜਿਹੜਾ ਉਹਦੇ ਨੇੜੇ ਜਦੋਂ ਜਾਂਦਾ ਹੈ ਅਤੇ they ring a very loud noise, make noise. ਹੁਣ ਕੀ ਹੁੰਦਾ ਹੈ ਕਿ ਬੱਚਾ ਸਾਰੀ ਜ਼ਿੰਦਗੀ ਕਿੰਨੇ ਵੀ fluffy toys ਦੇਖਦਾ it will frighten, it will scare them, it will frighten them. So some things are permanently imprinted in your memory. So ਉਹ ਜਿਹੜੇ ਬੱਚੇ ਨੇ they will not live very long. They have no life in an essence. ਉਹਨਾਂ ਦਾ ਇਹ ਕਿ ਨਾ ਉਹ ਸਕੂਲ ਜਾ ਸਕਦੇ ਨੇ ਨਾ ਉਹ ਪੜ੍ਹ ਸਕਦੇ ਨੇ ਨਾ ਉਹਨਾਂ ਬੱਚਿਆਂ ਦੇ ਜਿਹੜੇ ਬ੍ਰੇਨ ਦਾ ਮੈਸਿਵ ਡੈਮੇਜ ਹੋਇਆ ਉਹ ਰਿਪੇਅਰ ਨਹੀਂ ਹੋ ਸਕਦਾ ਕਿਸੇ ਵੀ ਤਰ੍ਹਾਂ. ਲੋਕਾਂ ਨੂੰ ਸੁਸਾਇਟੀ ਨੂੰ ਖਿਆਲ ਕਰਨਾ ਚਾਹੀਦਾ ਹੈ. ਉਹਨਾਂ ਸਾਡੇ ਵੀ ਇੱਥੇ ਤੁਸੀਂ ਰਿਜ਼ਰਵ ਚਲੇ ਜਾਓ ਗੈਸੋਲੀਨ glue sniffing ਉਹ ਕੀ ਕਰਦੀ ਹੈ not only destroys their liver but also destroys their brain. So brain is extremely vulnerable. ਤੁਸੀਂ ਦੇਖੋ ਜਦੋਂ ਬੱਚਾ ਮਾਂ ਦੇ ਸ਼ਿਕਮ 'ਚ ਹੁੰਦਾ ਹੈ it has the fastest growing organ is brain and it is growing at such a humongous pace. ਕੋਈ ਵੀ ਚੀਜ਼ ਭਾਵੇਂ ਉਹ ਮਾਂ ਦਾ ਸਟ੍ਰੈਸ ਹੋਵੇ ਭਾਵੇਂ ਉਹ ਅਲਕੋਹਲ ਹੈ ਡਰੱਗ ਐਡਿਕਸ਼ਨ ਹੈ ਜਾਂ ਨਾਰਕੋਟਿਕਸ ਜਾਂ ਕੋਈ ਹੋਰ ਬਿਮਾਰੀਆਂ ਨੇ ਉਹ ਜਿਹੜੀਆਂ ਬੱਚੇ ਦੇ ਦਿਮਾਗ ਦੇ ਉੱਤੇ ਅਸਰ ਕਰਦੀਆਂ ਨੇ. ਦਿਮਾਗ ਦੀ ਵਾਇਰਿੰਗ ਪੂਰੀ ਨਹੀਂ ਹੋ ਸਕਦੀ. ਹੁਣ ਤੁਸੀਂ ਦੇਖੋ ਜੇ ਕੋਈ ਇੱਕ ਬਿੱਲੀ ਦਾ ਬੱਚਾ ਪੈਦਾ ਹੋ ਗਿਆ ਤੁਸੀਂ ਦੂਜੇ ਤੀਜੇ ਦਿਨ ਹੀ ਉਹਦੀ ਇੱਕ ਅੱਖ 'ਤੇ ਪੱਟੀ ਬੰਨ੍ਹ ਦਿਓ 3-4 ਦਿਨ ਵਾਸਤੇ it will be blind in that eye for life. ਜਿਹੜੇ ਬੱਚੇ ਸੁਣ ਨਹੀਂ ਸਕਦੇ ਉਹ ਬੋਲ ਵੀ ਨਹੀਂ ਸਕਦੇ ਕਿਉਂਕਿ ਸਾਰੀ ਤਾਲਮੇਲ ਬ੍ਰੇਨ ਸੈੱਲ ਦੀ ਇੱਦਾਂ ਹੈ ਕਿ ਇਹਨਾਂ ਨੇ ਆਪਸ 'ਚ ਜੁੜਨਾ ਇਸੇ ਕਰਕੇ ਹੈ. ਅਤੇ ਇਸੇ ਕਰਕੇ ਜਿਹੜਾ ਇਹਨੇ ਬਤਨ ਹੈ ਮਾਦਰ ਦੇ ਅੰਦਰ ਵੀ ਸ਼ਿਕਮ ਦੇ ਅੰਦਰ ਵੀ ਮਾਂ ਨੂੰ ਸੁਖੀ ਰੱਖਣਾ ਉਹਨੂੰ ਸਟ੍ਰੈਸ ਨਾ ਦੇਣਾ ਟਾਰਚਰ ਨਾ ਦੇਣਾ ਉਹਨੂੰ ਕਿਸੇ ਦਾ ਤੰਗ ਨਾ ਕਰਨਾ ਹਰ ਤਰ੍ਹਾਂ ਖੁਸ਼ ਰੱਖਣਾ ਉਹ ਬੱਚੇ ਦਾ ਦਿਮਾਗ ਓਨਾ ਹੀ ਚੰਗਾ ਡਿਵੈਲਪ ਹੋਏਗਾ. ਫਿਰ ਜਦੋਂ ਬੱਚਾ ਪੈਦਾ ਹੋ ਗਿਆ ਛੋਟਾ ਹੈ ਉਹਦੇ ਅੰਦਰ ਉਸੇ ਤਰ੍ਹਾਂ ਪਿਆਰ ਮੁਹੱਬਤ ਸ਼ਫਕਤ ਅਤੇ ਉਹਨੂੰ ਜ਼ਹਿਨ ਦੀ ਜਦੋਂ ਬਿਲਡਿੰਗ ਬਲਾਕ ਬਣਨ ਲੱਗ ਜਾਣ ਤਾਂ then you are much more secure than something which is really newly made. ਹੁਣ ਜਿਹਦੀਆਂ ਬੁਨਿਆਦਾਂ ਹੀ ਪੱਕੀਆਂ ਨਾ ਹੋਣ ਉਹਦੇ ਅੰਦਰ ਦਰਾੜਾਂ ਪੈਣੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ ਪਰ ਜਦੋਂ ਡਿਵੈਲਪ ਹੋ ਜਾਂਦਾ ਹੈ ਬ੍ਰੇਨ ਤਾਂ ਤੁਸੀਂ ਕਹਿ ਸਕਦੇ ਹੋ ਕਿ now I think this happened. Unfortunately things happen in life. Grandmother passed away or father passed away but this is the way the life is. ਉਹਨਾਂ ਦੇ ਅੰਦਰ ਸਮਝ ਸਲਾਹੀਅਤ ਜਦੋਂ ਆ ਜਾਂਦੀ ਹੈ it is a lot easier to actually console them and make them really
taxpayers rather than tax burdens. ਰਾਈਟ ਇਹੀ ਚੀਜ਼ ਜਿਹੜੀ ਕਿ ਅਸੀਂ ਕਹਿੰਦੇ ਆ ਜਿਹੜੇ ਬੱਚੇ ਦੇ ਉੱਤੇ ਅਸਰ ਹੁੰਦਾ ਜ਼ਹਿਨੀ ਤੌਰ ਦੇ ਉੱਤੇ ਉਹਦੇ ਬਚਪਨ ਦੇ ਵਿੱਚ ਕੁਝ ਇੱਦਾਂ ਦੀਆਂ ਸਿਚੁਏਸ਼ਨਸ ਨਿਗਲੈਕਟ ਹੋ ਸਕਦਾ ਆ ਸ਼ਰਾਬੀ ਪਿਓ ਹੋ ਸਕਦਾ ਉਹ ਬਿਨਾਂ ਵਜ੍ਹਾ ਹੀ ਘਰ ਵਾਪਸ ਆ ਕੇ ਉਹਨੂੰ ਕੁੱਟਣਾ ਸ਼ੁਰੂ ਕਰ ਦੇਵੇ ਨਿਆਣੇ ਨੂੰ ਔਰ ਇਹ ਲੌਂਗ ਪੀਰੀਅਡ ਆਫ ਟਾਈਮ ਲਈ ਇੱਦਾਂ ਚੱਲਦਾ ਰਹੇ ਮਾਂ ਕੁਝ ਕਰ ਨਹੀਂ ਸਕਦੀ ਉਸ ਹਾਲਾਤ ਦੇ ਵਿੱਚ ਜਾਂ ਆਪਣੇ ਕੈਨੇਡਾ ਦੇ ਵਿੱਚ ਵੀ ਇਹ ਅਸੀਂ ਸਟੋਰੀ ਸੁਣਦੇ ਅਬਾਊਟ ਚਾਈਲਡ ਅਬਿਊਜ਼ ਜਿਹੜਾ ਉਹਨਾਂ ਦੇ ਨਾਲ ਹੋ ਰਿਹਾ ਆ ਉਹ ਸਿਚੁਏਸ਼ਨਸ ਦੇ ਵਿੱਚੋਂ ਜਿਹੜੇ ਬੱਚੇ ਗੁਜ਼ਰਦੇ ਆ ਉਹਨਾਂ ਦੇ ਕੀ ਕੋਗਨੀਟਿਵ ਬਿਹੇਵੀਅਰਲ ਕਿਸ ਤਰ੍ਹਾਂ ਦੀਆਂ ਚੇਂਜਸ ਜਿਹੜੀਆਂ ਆਉਂਦੀਆਂ ਜਿਹੜਾ ਦਾ ਸਾਨੂੰ ਖਿਆਲ ਰੱਖਣਾ ਚਾਹੀਦਾ ਮੇ ਬੀ ਵੀ ਆਰ ਨਾਟ ਅਵੇਅਰ ਕਿ ਬੱਚੇ ਨਾਲ ਕੀ ਚੇਂਜ ਹੋ ਰਿਹਾ ਆ ਸਾਨੂੰ ਪਤਾ ਹੀ ਨਹੀਂ ਚੱਲ ਰਿਹਾ ਪਰ ਸਾਨੂੰ ਜੇ ਐਜੂਕੇਸ਼ਨ ਹੋਵੇ ਆਈ ਗੈਸ ਅਸੀਂ ਬੈਟਰ ਆਪਣੇ ਲਈ ਡਿਸੀਜਨਸ ਬਣਾ ਸਕਦੇ ਹਾਂ ਪਹਿਲੇ ਤੇ ਸਟਰਕਚਰਲ ਚੇਂਜਸ ਨੇ ਬ੍ਰੇਨ ਦੇ ਅੰਦਰ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ ਕਿ ਸਟਰਕਚਰ ਚੇਂਜ ਹੁੰਦਾ ਹੈ ਬ੍ਰੇਨ ਦਾ ਬਹੁਤ ਸਾਰੇ ਦਿਮਾਗ ਦੇ ਹਿੱਸੇ ਜਿਹੜੇ ਨੇ ਲੌਜਿਕ ਰੀਜ਼ਨਿੰਗ ਕੋਗਨੀਸ਼ਨ ਲਰਨਿੰਗ ਮੈਮਰੀ ਹਿਪੋਕੈਂਪਸ ਉਹ ਏਰੀਆ ਬ੍ਰੇਨ ਦਾ ਜਿੱਥੇ ਤੁਹਾਡੀ ਲਰਨਿੰਗ ਐਂਡ ਮੈਮਰੀ ਹੁੰਦੀ ਹੈ ਇਟ ਸ਼ਰਿੰਕ 6-7% ਦੈਟ ਮੀਨਸ ਕਿ ਤੁਹਾਡੀ ਹੁਣ ਲਰਨ ਕਰਨ ਦੀ ਐਬਿਲਿਟੀ ਜੋ ਹੈ 6-7% ਘੱਟ ਹੋ ਗਈ ਤੇ ਇਸੇ ਤਰ੍ਹਾਂ ਜਿਹੜੀ ਪ੍ਰੋਸੈਸਿੰਗ ਹੈ ਕਿਉਂਕਿ ਹੁਣ ਜੇ ਤੁਹਾਡੇ ਅੰਦਰ ਇੰਫਰਾਸਟ੍ਰਕਚਰ ਕੋਈ ਨਹੀਂ ਸੜਕਾਂ ਨਹੀਂ ਬਣੀਆਂ ਤੇ ਗੱਡੀਆਂ ਕਿੱਥੇ ਜਾਣਗੀਆਂ ਉਹ ਸਾਰੀ ਟ੍ਰੈਫਿਕ ਆ ਕੇ ਉੱਥੇ ਫਸ ਜਾਂਦੀ ਹੈ ਫਿਰ ਉਹਨਾਂ ਦਾ ਬੱਚਾ ਹੈ ਕਿ ਉਹਨਾਂ ਦਾ ਕੋਗਨੀਟਿਵ ਫੰਕਸ਼ਨ ਡਿਸੇਬਿਲਿਟੀ ਕ੍ਰੀਏਟ ਹੁੰਦੀ ਹੈ ਉਹ ਪ੍ਰੋਬਲਮ ਸੋਲਵ ਨਹੀਂ ਕਰ ਸਕਦੇ ਕੁਐਸਚਨ ਨਹੀਂ ਸਮਝ ਸਕਦੇ ਫਿਰ ਫਰਸਟ੍ਰੇਸ਼ਨ ਸ਼ੁਰੂ ਹੋ ਜਾਂਦੀ ਹੈ ਫਿਰ ਉਹਨਾਂ ਦਾ ਸਕੂਲ ਟਾਈਮ ਆਊਟ ਹੋ ਜਾਂਦਾ ਹੈ ਫਿਰ ਉਹਨਾਂ ਨੂੰ ਕਾਉਂਸਲਰ ਬਣਾਉਣੇ ਪੈ ਜਾਂਦੇ ਨੇ ਇਸੇ ਤਰ੍ਹਾਂ ਬਿਹੇਵੀਅਰਲ ਚੇਂਜਸ ਉਹਨਾਂ ਦੀ ਨੀਂਦ ਖਰਾਬ ਹੋ ਗਈ ਦੇ ਵਿਲ ਹੈਵ ਨਾਈਟਮੇਅਰਸ ਦੇ ਵਿਲ ਹੈਵ ਨਾਈਟ ਟੈਰਰਸ then if it gets really worse then they have post traumatic stress disorder ਜਿਹੜਾ ਫੌਜੀਆਂ ਨੂੰ ਹੋ ਜਾਂਦਾ ਹੈ and then nothing can actually help them eventually they become suicidal they will hurt themselves children become quiet when they are afraid ਤੁਸੀਂ ਦੇਖੋ ਜਿਸ ਤਰ੍ਹਾਂ ਹੀ ਪਿਓ ਅਗਰ ਮਾਰ ਪਿੱਟ ਕਰਦਾ ਘਰ ਆਇਆ ਹੁਣ ਮੈਂ ਆਪਣੀ ਬਿੱਲੀ ਦੀ ਮਿਸਾਲ ਦਿਆਂ ਉਹ ਅਸੀਂ ਬਿੱਲੀ ਦਾ ਬੱਚਾ ਅਡਾਪਟ ਕੀਤਾ ਸੀ ਅਬੈਂਡਨ ਸੀ ਉਹ ਬਿੱਲੀ ਜਦੋਂ ਆਈ ਘਰ ਦੇ ਅੰਦਰ ਤਾਂ ਵੈਰੀ ਫਰੈਂਡਲੀ ਯੂਜ਼ ਟੂ ਹੋ ਗਈ ਅਤੇ ਮੈਂ ਟੋਸਟ ਜਦੋਂ ਬਣਾ ਰਿਹਾ ਸੀ ਟੋਸਟ ਬਰਨ ਹੋ ਗਿਆ ਔਰ ਅਲਾਰਮ ਸਾਰੇ ਆਨ ਹੋ ਗਏ ਉਹ ਬਿੱਲੀ ਜਾ ਕੇ ਨੱਸ ਕੇ ਜਾ ਕੇ ਥੱਲੇ ਬੇਸਮੈਂਟ ਛੁਪ ਗਈ ਹੁਣ ਜਦੋਂ ਮੈਨੂੰ ਸੁਬਾਹ ਦੇਖਦੀ ਹੈ ਮੈਂ ਆ ਰਿਹਾ ਕਿਚਨ ਦੇ ਅੰਦਰ ਉਹ ਜਾ ਕੇ ਉੱਥੇ ਛੁਪ ਜਾਂਦੀ ਹੈ ਨੱਸ ਜਾਂਦੀ ਹੈ ਸੋ ਈਵਨ ਵਨ ਟਾਈਮ ਇੰਪੈਕਟ ਸੋ ਬੱਚੇ ਵੀ ਇਸੇ ਤਰ੍ਹਾਂ ਕਰਦੇ ਨੇ ਫਿਰ ਛੁਪ ਜਾਂਦੇ ਨੇ ਪੜ੍ਹਾਈ ਨਹੀਂ ਕਰਦੇ ਦੇ ਆਰ ਰੀਅਲੀ ਨਾਟ ਏਬਲ ਟੂ ਸਪੀਕ ਦੇਅਰ ਸਪੀਚ ਇਜ਼ ਆਲਸੋ ਅਫੈਕਟਡ ਸੋ ਐਨੀ behavioral level ਉਹਨਾਂ ਦੀ ਰਿਲੇਸ਼ਨਸ਼ਿਪ ਦੋਸਤਾਂ ਨਾਲ ਅੱਛੀ ਨਹੀਂ ਹੈ they do not build relationship ਉਹਨਾਂ ਦੀ ਪਿਆਰ ਮੁਹੱਬਤ ਵੀ ਜਿਹੜੀ ਹੈ ਉਹ ਨਹੀਂ ਕਰ ਸਕਦੇ ਰਿਲੇਸ਼ਨਸ਼ਿਪ ਡਿਵੈਲਪ ਨਹੀਂ ਹੁੰਦੀ ਮਾਪਿਆਂ ਦੇ ਨਾਲ ਰਿਲੇਸ਼ਨਸ਼ਿਪ ਡਿਵੈਲਪ ਨਹੀਂ ਹੁੰਦੀ ਜਿਹੜੇ ਮਾਂ ਪਿਓ ਮਾਰਦੇ ਨੇ ਬੱਚੇ ਨੇ ਜਿਹਨਾਂ ਬੱਚਿਆਂ ਦੀ ਫੈਂਟੀ ਲੱਗਦੀ ਹੈ ਉਹ ਬੱਚੇ ਫਿਰ ਵੱਡੇ ਹੋ ਕੇ ਵੀ ਉਹੀ ਕਰਦੇ ਨੇ ਜਿਹੜਾ ਉਹਨਾਂ ਨਾਲ ਹੋਇਆ ਸੀ ਸੋ ਇਟਸ ਐਕਚੁਅਲੀ ਏ ਹੋਲ ਸਟ੍ਰਿੰਗ of drastic changes ਜਿਹੜੀਆਂ ਪੂਰੇ ਖਾਨਦਾਨ ਨੂੰ ਪਰੰਪਰਾ ਪੂਰੀ ਫੈਮਿਲੀ ਨੂੰ ਜਿਹੜਾ ਹੈ ਉਹ ਡਿਸਟਰਬ ਕਰ ਦਿੰਦੀ ਹੈ ਡਿਸਰਪਟ ਕਰ ਦਿੰਦੀ ਹੈ ਜੇ ਹੈਲਦੀ ਐਨਵਾਇਰਨਮੈਂਟ ਨਹੀਂ ਹੈਲਦੀ ਪੈਰੈਂਟਿੰਗ ਨਹੀਂ ਮਿਲੀ ਬੱਚਿਆਂ ਨੂੰ ਤਰਬੀਅਤ ਅੱਛੀ ਨਹੀਂ ਹੋਈ ਤੁਸੀਂ ਜਦੋਂ ਉਹ ਐਡਲਟ ਹੋ ਜਾਂਦੇ ਉਹਨਾਂ ਤੋਂ ਕਿਵੇਂ ਆਸ ਕਰ ਸਕਦੇ ਹੋ ਕਿ ਵਨ ਫਾਈਨ ਡੇ ਉਹ ਬਿਲਕੁਲ ਠੀਕ ਬਿਹੇਵ ਕਰਨ ਲੱਗ ਜਾਣ ਜੇ ਉਹਨਾਂ ਦਾ ਪਾਰਟਨਰ ਹੈ ਤੇ ਉਹਨਾਂ ਨਾਲ ਉਹ ਅਬਿਊਸਿਵ ਨਾ ਹੋਣ ਉਹਨਾਂ ਦੀਆਂ ਫੈਮਿਲੀਜ਼ ਡਿਸਫੰਕਸ਼ਨਲ ਐਡਲਟ ਹੋ ਕੇ ਹੋਣਗੀਆਂ ਜਾਂ ਕ੍ਰਿਮੀਨਲ ਮਾਈਂਡਸੈਟ ਵੀ ਹੋ ਜਾਂਦੇ ਆ ਹਾਂਜੀ ਕ੍ਰਿਮੀਨਲ ਵੀ ਕਿਉਂਕਿ ਤੁਹਾਡਾ ਐਮਿਗਡਲਾ ਜਿਹੜਾ ਹੈ ਉਹ ਇਟ ਆਲਸੋ ਸ਼ਰਿੰਕਸ ਟੂ ਸੋ ਦੈਨ ਯੂ ਹੈਵ ਇਨ ਦੀ ਐਂਡ ਤੁਹਾਨੂੰ ਕੋਈ ਡਰ ਨਹੀਂ ਹੁੰਦਾ ਫੀਅਰ ਨਹੀਂ ਹੁੰਦਾ ਹੁਣ ਤੁਸੀਂ ਘਰ ਵੀ ਨੱਸ ਗਏ ਉਹ ਵੀ ਤੁਹਾਨੂੰ ਕੋਈ ਨਹੀਂ ਕਿਉਂਕਿ ਅਟੈਚਮੈਂਟ ਨਹੀਂ ਹੈ ਜਦੋਂ ਇਹ ਡਿਟੈਚਮੈਂਟ ਸ਼ੁਰੂ ਹੋ ਜਾਏ ਤਾਂ then they could do anything they self harm they will get into drugs they will get into gangs they will try to find somewhere ਕੋਈ ਥੋੜ੍ਹੀ ਜਿਹੀ ਸੈਟਿਸਫੈਕਸ਼ਨ ਉਹਨਾਂ ਨੂੰ ਮਿਲ ਜਾਏ ਅਤੇ ਘਰ ਦੇ ਅੰਦਰ ਜਿਹੜਾ ਅਗਰ ਮਾਹੌਲ ਖ਼ਰਾਬ ਹੋਏ ਬੱਚਿਆਂ ਦਾ ਅਤੇ ਉਹ ਉਹਦੀ ਵਜ੍ਹਾ ਨਾਲ ਬੱਚੇ ਜਿਹੜੇ ਨੇ ਉਹ ਦੇ ਨੈਵਰ ਫੀਲ ਪਾਰਟ ਆਫ ਏ ਫੈਮਿਲੀ ਤੁਹਾਡੇ ਜਿੰਨੇ ਵੀ ਦਰਸ਼ਕ ਸੁਣਨ ਵਾਲੇ ਨੇ ਉਹਨਾਂ ਨੂੰ ਮੈਂ ਕਹਾਂਗਾ ਟ੍ਰਾਇੰਫਸ ਆਫ ਐਕਸਪੀਰੀਅੰਸ ਇਟਸ ਵਨ ਆਫ ਦ ਮੋਸਟ ਐਕਸਟੈਂਸਿਵ ਸਟੱਡੀ ਉਹਨਾਂ ਨੇ ਕੀਤੀ ਸੀ ਹਾਰਵਰਡ ਦੇ ਅੰਦਰ ਉਹਦੇ ਅੰਦਰ ਉਹਨਾਂ ਨੇ 60 ਸਟੂਡੈਂਟ ਹਾਰਵਰਡ ਆਲ ਮੇਲ ਕਮਿੰਗ ਫਰਮ ਸੇਮ ਫੈਮਿਲੀ ਬੈਕਗਰਾਊਂਡਸ ਉਹਨਾਂ ਦੇ ਅੰਦਰ JF ਕੈਨੇਡੀ ਵੀ ਸੀ ਉਹਨਾਂ ਨੂੰ ਰਿਕਰੂਟ ਕਰਕੇ ਉਹਨਾਂ ਨੇ ਦੇਖਿਆ ਕਿ ਇਹਨਾਂ ਦੀ ਸਕਸੈਸ ਰੇਟ ਇਹਨਾਂ ਦੀ ਵਜ੍ਹਾ ਕੀ ਸੀ ਅਤੇ ਉਹਨਾਂ ਨੇ ਮਿਲੀਅਨਸ ਆਫ ਡਾਲਰ ਸਪੈਂਡ ਕਰਕੇ ਉਹਨਾਂ ਦਾ ਨਤੀਜਾ ਇਹੀ ਨਿਕਲਿਆ ਜਾ ਕੇ ਉਹਨਾਂ ਨੇ ਸੋਚਿਆ ਕਿ ਸ਼ਾਇਦ ਕੋਈ ਲੁਕਸ ਸਨ ਸ਼ਾਇਦ ਦੇ ਵਰ ਐਕਸਟਰੋਵਰਟ
ਸ਼ਾਇਦ ਉਹਨਾਂ ਦਾ IQ ਜ਼ਿਆਦਾ ਸੀ, ਸੋਸ਼ਲ ਇੰਟੈਲੀਜੈਂਸ, ਇਮੋਸ਼ਨਲ ਇੰਟੈਲੀਜੈਂਸ, ਸਾਰੇ ਫੈਕਟਰ ਡਿਟਰਮਿਨ ਕਰਕੇ ਹਰ ਜਗ੍ਹਾ ਨਤੀਜਾ ਜਿਹੜਾ ਸਿਫਰ ਹੀ ਨਿਕਲਿਆ. In the end, they realized those children, those students who were closest to their mother, wow, they were the most successful one. ਉਹਨਾਂ ਦੇ ਜਿਹੜੇ ਆਪਣੇ ਪਿਓ ਨਾਲ close ਸਨ, they enjoyed their holidays and they actually made more money. Wow. So in really extensive study teaches you the value of, you know, ਤਦੇ ਸਾਡੇ ਦੀਨ ਧਰਮ ਚ ਕਹਿੰਦੇ ਨੇ ਜੰਨਤ ਜਿਹੜੀ ਹੈ ਉਹ ਤੁਹਾਡੀ ਮਾਂ ਦੇ ਪੈਰ ਦੇ ਥੱਲੇ ਹੈ. ਤੇ ਹਜ਼ਰਤ ਮੂਸਾ ਅਲੈਹਿਸਲਾਮ ਦੀ ਜਦੋਂ ਮਾਂ ਦਾ ਇੰਤਕਾਲ ਹੋਇਆ ਤੇ ਅੱਲਾ ਨੇ ਉਸ ਵੇਲੇ ਕੁਰਾਨ ਚ ਉਹਨਾਂ ਨੂੰ ਕਹਿਤਾ ਸੀ ਕਿ ਮੂਸਾ ਜ਼ਰਾ ਦੇਖ ਕੇ ਆਈ, ਹੁਣ ਜਿਹੜੇ ਤੈਨੂੰ ਦੁਆਵਾਂ ਨਾਲ ਪ੍ਰੋਟੈਕਟ ਕਰਦੀ ਸੀ ਨੋ ਲੌਂਗਰ, ਮੇਰੇ ਵੀ ਵੱਸ ਦੀ ਗੱਲ ਨਹੀਂ ਹੈ, ਉਹ ਜਿਹੜੀ ਤੈਨੂੰ ਪ੍ਰੋਟੈਕਟ ਕਰਦੀ ਸੀ ਉਹ ਨੋ ਲੌਂਗਰ. ਤਾਂ ਐਕਚੁਅਲੀ ਮਦਰਸ ਪਲੇ ਵੈਰੀ ਵੈਰੀ ਇੰਪੋਰਟੈਂਟ ਰੋਲ ਇਨ ਦ ਹਾਊਸ. ਲੇਕਿਨ ਤੁਹਾਡੇ ਕਿਸੇ ਨੇ ਸਵਾਲ ਵੀ ਕੀਤਾ ਸੀ ਕਿ ਬੱਚਾ ਅਗਰ ਸਪੋਇਲ ਹੋ ਗਿਆ, ਉਹਨੂੰ ਬਹੁਤ ਜ਼ਿਆਦਾ ਉਹ ਕਰਦੇ ਨੇ. ਸਾਡਾ ਦੇਖੋ ਆਪਣਾ ਵੀ ਪ੍ਰਿੰਸੀਪਲ ਇਹੀ ਰਿਹਾ ਕਿ ਅਗਰ ਮਾਂ ਨੇ ਮਨਾ ਕਰਤਾ ਤਾਂ ਬੱਚਾ ਫਿਰ ਪਿਓ ਕੋਲ ਜਾਂਦਾ ਹੈ, ਉਹਨੂੰ ਜਾ ਕੇ ਜਨਾਬ ਆਰਾਮ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਮੈਨੂੰ ਇਹ ਚੀਜ਼ ਦਿਲਾ ਦੇਣ. ਅਸੀਂ ਕਦੇ ਵੀ ਬੱਚੇ ਨੂੰ ਇਸ 'ਤੇ ਇਨਕਰੇਜ ਨਹੀਂ ਕੀਤਾ. ਤੇ ਅਗਰ ਉਹਨਾਂ ਨੇ ਬਾਜ਼ਾਰ ਜਾ ਕੇ ਕਿਸੇ ਟੋਏ ਦੇ ਉੱਤੇ ਟੈਂਟਰਮ ਉਹਨਾਂ ਨੇ ਸ਼ੋਅ ਕਰਤਾ ਤੇ ਉਹ ਚੀਜ਼ ਉਹਨਾਂ ਨੂੰ ਉਸ ਦਿਨ ਨਹੀਂ ਮਿਲੇਗੀ. No. Achha. They need to know what no means. Okay. And then ਫਿਰ ਕੀ ਹੁੰਦਾ ਸੀ 3-4 ਦਿਨ ਬਾਅਦ ਜਦੋਂ ਭੁੱਲ ਗਏ ਉਹਨਾਂ ਨੂੰ ਅਸੀਂ ਲੈ ਕੇ ਜਾਂਦੇ ਸੀ, ਉਹੀ ਟੋਏ ਦਿਲਾ ਦਿੰਦੇ ਸੀ. ਸੋ ਪੋਜ਼ਿਟਿਵ ਰੀਇਨਫੋਰਸਮੈਂਟ ਇਜ਼ ਇੰਪੋਰਟੈਂਟ. ਮਾਪਿਆਂ ਨੇ ਅਗਰ ਇੱਕ ਪਿਓ ਨੇ ਮਨਾ ਕਰਤਾ ਜਾਂ ਫੈਮਿਲੀ ਮੈਂਬਰ ਨੇ ਮਨਾ ਕਰਤਾ, ਸਾਰੇ everybody should team up with that person. Right. And there must be a good logic reason ਜਿਹਦੀ ਵਜ੍ਹਾ ਨਾਲ ਉਹਨਾਂ ਨੇ ਮਨਾ ਕੀਤਾ ਹੈ. ਤੇ ਅਸੀਂ ਕੀ ਕਰਦੇ ਹਾਂ, ਸਪੋਇਲ ਕਰ ਦਿੰਦੇ ਹਾਂ ਬੱਚਿਆਂ ਨੂੰ ਹਰ ਚੀਜ਼ ਦੇਣ ਵਾਸਤੇ. ਇਹ ਮੈਂ ਤੁਹਾਨੂੰ ਦੱਸਦੇ ਹਾਂ ਕਿ ਐਕਸਟੈਂਸਿਵ ਰਿਸਰਚ ਹੈਜ਼ ਸ਼ੋਨ ਇਹ A ਗ੍ਰੇਡ ਸਟੂਡੈਂਟਸ ਜਿਹੜੇ ਨੇ ਇਹ ਸਾਰੇ ਉਹਨਾਂ ਵਾਸਤੇ ਕੰਮ ਕਰਦੇ ਨੇ ਜਿਹੜੇ C ਗ੍ਰੇਡ ਸਟੂਡੈਂਟਸ ਨੇ. They are the one that are running all major corporation ਕਿਉਂਕਿ ਉਹ street smarts ਨੇ. They have social and emotional intelligence. ਹੁਣ ਸਾਡੇ ਮੈਡੀਕਲ ਸਕੂਲ 'ਚ ਜਦੋਂ ਬੱਚੇ ਆ ਜਾਂਦੇ ਨੇ ਅਸੀਂ ਉਹਨਾਂ ਨੂੰ ਕੋਈ ਗ੍ਰੇਡ ਨਹੀਂ ਦਿੰਦੇ, ਕੋਈ GPA ਨਹੀਂ ਹੈ, ਕੋਈ ਪਰਸੈਂਟੇਜ ਨਹੀਂ ਹੈ, ਕੋਈ ਡਿਵੀਜ਼ਨ ਨਹੀਂ ਹੈ, ਸਿੰਪਲ ਫੇਲ ਪਾਸ. ਕਿਉਂਕਿ ਤੁਹਾਡਾ IQ has brought you where you needed to be. From here onward it is social and emotional intelligence. That is seriously impacted in a disrupted families, disjointed families, where ਬੱਚਿਆਂ ਨੂੰ ਤੁਸੀਂ spoil ਕਰਦੇ ਰਹੋ. In the end ਮੈਂ ਕਹਾਣੀ ਸੀ ਕਿ ਇੱਕ ਸਿਨੇਮਾ ਹਾਲ ਦਾ ਮਾਲਿਕ ਸੀ, ਉੱਥੇ ਜਦੋਂ ਨਵੀਂ ਫਿਲਮ ਆਉਂਦੀ ਸੀ ਤਾਂ ਲੋਕ ਰਸ਼ ਟੁੱਟ ਪੈਂਦਾ ਸੀ. ਲੋਕ ਜਾ ਕੇ ਟਿਕਟ ਲੈਣ ਦੇ ਚੱਕਰ ਧੱਕੇ ਮਾਰਦੇ ਸੀ ਤੇ ਕਿਸੇ ਤਰ੍ਹਾਂ ਪਹੁੰਚ ਜਾਣ. ਤੇ ਉਹ ਤੋਤਾ ਜਿਹੜਾ ਸੀ ਉਹ ਸ਼ੋਰ ਮਚਾਉਂਦਾ ਸੀ, ਹਜ਼ਰਾਤ ਕਤਾਰ ਬਾਂਧੀਏ, ਲਾਈਨ ਮੇ ਆਈਏ, ਬਾਰੀ ਬਾਰੀ. ਉਹ ਕਹਿੰਦੇ ਸੀ ਯਾਰ ਜਾਨਵਰ ਸਾਨੂੰ ਜਿਹੜਾ ਨਾ ਚੰਗੀ ਪਰੰਪਰਾ ਸਿਖਾ ਰਿਹਾ. ਸਾਰੇ ਲਾਈਨ 'ਚ ਲੱਗ ਜਾਂਦੇ. ਇੱਕ ਦਿਨ ਉਹ ਤੋਤਾ ਜੰਗਲ ਤੋਂ ਨਿਕਲ ਕੇ ਜਦੋਂ ਉੱਥੋਂ ਨਿਕਲ ਕੇ ਪਿੰਜਰੇ ਤੋਂ ਜੰਗਲ 'ਚ ਪਹੁੰਚ ਗਿਆ, ਸਾਰੇ ਪਿੰਜਰਿਆਂ ਨੇ ਦੇਖਿਆ ਨਵਾਂ ਪੰਛੀ ਆ ਗਿਆ. ਉਹ ਸਾਰੇ ਉਹਨੂੰ ਕੁੱਟਣ ਡੇ ਨੇ. ਉਹ ਕਹਿੰਦਾ ਹਜ਼ਰਾਤ ਕਤਾਰ ਬਾਂਧੀਏ, ਬਾਰੀ ਬਾਰੀ ਆਈਏ, ਆਪਣੀ ਬਾਰੀ ਦਾ ਇੰਤਜ਼ਾਰ ਕੀਜੀਏ. ਤੇ ਇਹ ਬੱਚੇ ਜਦੋਂ ਇਹੋ ਜਿਹੇ ਪ੍ਰੋਟੈਕਟਡ ਓਵਰ ਸ਼ੈਲਟਰਡ ਮਾਹੌਲ ਤੋਂ ਬਾਅਦ ਦੁਨੀਆ 'ਚ ਆਉਂਦੇ ਨੇ, they cannot survive really well. So I think a balance is really important. You have to tell them no. True. And then you have to mean it that this is no. Giving them doesn't mean that you have poured your love or you love your children more than any other mother who has learned to say no. ਬਿਲਕੁਲ ਸਹੀ. ਇਹ ਵੀ ਕਿ when parents don't think and don't feel and don't even realize ਕਿ ਉਹ ਕਿੱਥੇ ਤੇ ਕਿੰਨਾ ਗਲਤ ਨੇ. ਬੱਚਾ ਇੰਟੈਲੀਜੈਂਟ ਨਹੀਂ ਹੈ, ਬੱਚੇ ਨੂੰ ਨਲਾਇਕ ਹੀ ਕਹੀ ਜਾਂਦੇ, ਤੂੰ ਤਾਂ ਕੁਛ ਨਹੀਂ ਕਰ ਸਕਦਾ. ਔਰ ਫਿਰ ਉਹ ਕਹਿੰਦੇ ਕਿ ਇਹਦੇ IQ ਲੈਵਲ 'ਚ ਫਰਕ ਹੈ. ਸਕੂਲ ਵਾਲਿਆਂ ਨਾਲ ਇਹ ਜਾ ਕੇ ਗੱਲ ਕਰਨਗੇ, ਆਪਣੇ ਉਹਨਾਂ ਨੇ ਤੌਰ ਤਰੀਕੇ ਘਰ ਦੇ ਮਾਹੌਲ ਦੇ ਵਿੱਚ ਜਾਂ ਰਿਲੇਸ਼ਨਸ਼ਿਪਸ ਹਸਬੈਂਡ ਵਾਈਫ ਦੇ ਜਾਂ ਮੌਮ ਡੈਡ ਦੇ ਉਹ ਠੀਕ ਨਹੀਂ ਕਰਨੇ. ਉਹਨਾਂ ਨੇ ਬੱਚੇ ਦੋਸ਼ ਕੱਢਣ ਲੱਗ ਜਾਣਾ. ਉਹਨਾਂ ਨੂੰ ਕੀ ਕਹੋਗੇ? ਨਹੀਂ, ਇਹ ਬੜੀ ਤੁਸੀਂ ਸੋਹਣੀ ਗੱਲ ਕੀਤੀ. COVID-19 ਦੇ ਅੰਦਰ ਜੋ ਡਿਊਰਿੰਗ ਯਾਨੀ ਸਾਰਾ ਜਦੋਂ ਲਾਕਡਾਊਨ ਹੋ ਗਿਆ ਤੇ ਤੁਹਾਨੂੰ ਘਰ 'ਚ ਰਹਿਣਾ ਪੈਂਦਾ ਸੀ, ਬਾਹਰ ਨਹੀਂ ਨਿਕਲ ਸਕਦੇ. ਦੈਨ ਤੁਸੀਂ ਰੀਅਲਾਈਜ਼ ਕਿ ਘਰ ਵਾਲੇ ਇੰਨੇ ਭੈੜੇ ਬੰਦੇ ਨਹੀਂ ਨੇ, ਠੀਕ ਨੇ. ਤੇ ਨਾਲੇ ਤੁਹਾਨੂੰ ਜਦੋਂ ਆਪਣੇ ਬੱਚਿਆਂ ਨੂੰ ਆਪ ਪੜ੍ਹਾਉਣਾ ਪੈ ਗਿਆ ਤਾਂ ਦੈਨ ਯੂ ਰੀਅਲਾਈਜ਼ ਕਿ ਇਟਸ ਐਕਚੁਅਲੀ ਨਾਟ ਦ ਸਕੂਲ, ਇਟਸ ਮਾਈ ਓਨ ਕਿਡ. ਸੋ ਦੇਖੋ
ਜੇ ਤੁਹਾਨੂੰ ਜਲੇਬੀ ਪਸੰਦ ਹੈ, ਗੁਲਾਬ ਜਾਮਨ ਪਸੰਦ ਹੈ, ਤੁਸੀਂ ਜਦੋਂ ਮੱਛੀ ਦੇ ਸ਼ਿਕਾਰ ਵਾਸਤੇ ਜਾਂਦੇ ਹੋ ਤੁਸੀਂ ਇਹ ਚੀਜ਼ਾਂ ਨਹੀਂ ਲੈ ਕੇ ਜਾਂਦੇ, ਤੁਸੀਂ ਉਹ ਲੈ ਜਾਂਦੇ ਹੋ ਜਿਹੜੀ ਚੀਜ਼ ਮੱਛੀ ਨੂੰ ਪਸੰਦ ਹੈ। ਨਹੀਂ ਤੁਸੀਂ ਜ਼ੁਕਾਮ ਫੜ ਲਓਗੇ, ਮੱਛੀ ਹੱਥ ਨਹੀਂ ਆਏਗੀ। ਬੱਚਿਆਂ ਦਾ, ਹਰ ਬੱਚੇ ਦਾ ਆਪਣਾ ਰੁਝਾਨ ਆਪਣੇ ਏਰੀਆ ਦੇ ਅੰਦਰ ਹੈ। ਕੁਝ ਗੁੱਡ ਨੇ ਮੈਥ ਦੇ ਅੰਦਰ, ਕੋਈ ਸਾਇੰਸ के अंदर, कोई लाइफ साइंसिस, ਹੋਰ ਸਬਜੈਕਟਸ ਨੇ ਬੱਚਿਆਂ ਦੀ। ਇਹ ਤੁਸੀਂ ਪਛਾਣ ਦੇਖੋ, ਜ਼ਰੂਰੀ ਨਹੀਂ ਹੈ ਕਿ ਉਹਨਾਂ ਨੇ ਸਾਰੇ ਸਬਜੈਕਟ ਦੇ ਅੰਦਰ ਜਿਹੜਾ ਹੈ ਉਹ ਐਕਸਲੈਂਟ ਜਾਂ ਐਕਸੈਲ ਕਰਨਾ। ਅਸੀਂ ਬੱਚਿਆਂ ਦੇ ਇਹ ਰੁਝਾਨ ਨੂੰ ਉਸੇ ਤਰ੍ਹਾਂ ਪਤਾ ਕਰ ਸਕਦੇ ਹਾਂ ਜਦ ਅਸੀਂ ਉਹਨਾਂ ਦੇ ਨਾਲ ਟਾਈਮ ਗੁਜ਼ਾਰਦੇ ਹਾਂ, ਉਹਨਾਂ ਨਾਲ ਤੁਸੀਂ ਟਾਈਮ ਸਪੈਂਡ ਕਰੋਗੇ। ਕਿਉਂਕਿ ਤੁਸੀਂ ਦੇਖੋ ਇਹ ਜਿਹੜੇ ਬੱਚੇ ਨੇ ਅੱਜ ਕੱਲ੍ਹ ਦੇ ਦੌਰ 'ਤੇ ਦੇ ਸਮਾਰਟ, ਦੇ ਇੰਟੈਲੀਜੈਂਟ, ਦੇ ਆਰ ਰਿਸੋਰਸਫੁਲ। ਇਹ ਤਾਂ ਲਾਇਬ੍ਰੇਰੀ ਵੀ ਨਹੀਂ ਜਾਂਦੇ, ਲਾਇਬ੍ਰੇਰੀ ਦੇ ਹੈਂਡ ਹੈਲਡ ਡਿਵਾਈਸ 'ਤੇ ਆ ਜਾਂਦੀ ਹੈ। ਤੇ ਇਹ ਇਹਨਾਂ ਨੂੰ ਤੁਸੀਂ ਉਹ ਨਾ ਸਮਝੋ ਕਿ ਬੱਚੇ ਜਿਹੜੇ ਡਮ ਨੇ ਜਾਂ ਇਹ ਬੇਵਕੂਫ ਨੇ ਜਾਂ ਇਹ ਪੜ੍ਹਦੇ ਨਹੀਂ, ਇਹ ਸਮਝਦਾਰ ਨਹੀਂ। ਦੇ ਆਰ ਵੈਰੀ ਵੈਰੀ ਸਮਾਰਟ, ਦੇ ਆਰ ਸਮਾਰਟ ਚਿਲਡਰਨ। ਪ੍ਰੋਬਲਮ ਦੇਖੋ ਇਹ ਕਿ ਇਹਨਾਂ ਕੋਲ ਚੋਇਸਿਸ ਇੰਨੀਆਂ ਹੋ ਗਈਆਂ ਨੇ, ਤਾਂ ਚੋਇਸ ਐਕਚੁਅਲੀ ਕਾਜ਼ਸ ਪੈਰਾਲਿਸਿਸ। ਹੁਣ ਅਸੀਂ ਜਦੋਂ ਯੰਗ ਸੀ, ਅਸੀਂ ਜਾਂਦੇ ਸੀ ਜੀਨ ਲੈਣ ਵਾਸਤੇ, ਇੱਕੋ ਜੀਨ ਸੀ ਲੈ ਕੇ ਆ ਗਏ, ਪਾ ਕੇ ਅਸੀਂ ਸ਼ੋਅ ਮਾਰਦੇ ਸੀ। ਹੁਣ ਤੁਸੀਂ ਜਾਓ 402, 405, 506, 7 ਸਟ੍ਰੈਚ, ਨੋ ਸਟ੍ਰੈਚ, ਜਿਹੜੀ ਸਭ ਤੋਂ ਪਾਰਟੀ ਸਭ ਤੋਂ ਮਹਿੰਗੀ, ਮੇਰੀ ਸਮਝ ਨਹੀਂ ਆਉਂਦਾ ਲੋਕੀ ਉਹ ਕਿਸ ਤਰ੍ਹਾਂ ਲੈ ਆਉਂਦੇ ਨੇ। ਤਾਂ ਤੁਸੀਂ ਜਦੋਂ ਘਰ ਲੈ ਕੇ ਆ ਜਾਂਦੇ ਹੋ ਤਾਂ ਤੁਸੀਂ ਸੋਚਦੇ ਹੋ ਓ ਆਈ ਵਿਸ਼ ਆਈ ਹੈਡ ਗਾਟਨ ਦੀ ਅਦਰ ਵਨ, ਉਹ ਜ਼ਿਆਦਾ ਕੰਫਰਟੇਬਲ ਸੀ। ਤੇ ਇਹਨਾਂ ਬੱਚਿਆਂ ਵਾਸਤੇ ਜਿਹੜੀਆਂ ਚੋਇਸਿਸ ਨੇ ਦੁਨੀਆ ਦੇ ਅੰਦਰ, ਇਹ ਇਹਨਾਂ ਨੂੰ ਪੈਰਾਲਾਈਜ਼ ਕਰ ਦਿੰਦੀਆਂ ਨੇ। ਤਾਂ ਤੁਹਾਨੂੰ ਜਿਹੜਾ ਟਾਈਮ ਸਪੈਂਡ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਬੱਚੇ ਦਾ ਪੈਸ਼ਨ ਕਿਹੜੇ ਪਾਸੇ ਹੈ, what it is that makes them alive. Because what the world really needs is people who have come alive. So ਉਹ ਜਦੋਂ ਪੈਸ਼ਨ ਨੂੰ, ਉਹਨਾਂ ਦੀ ਇੰਟਰਸਟ ਨਾਲ ਤੁਸੀਂ ਪੈਚ ਅਪ ਕਰਦੇ ਹੋਗੇ ਤੇ ਤੁਹਾਡਾ ਵੀ ਹੈਡੇਕ ਗਿਆ, ਬੱਚੇ ਦੀ ਦਿਲਚਸਪੀ ਵੀ ਹੋਗੀ, ਤਾਂ you have set them up for success in a longer term. ਚਿਲਡਰਨ ਜ਼ਰੂਰੀ ਹੈ ਉਹਨਾਂ ਦੇ ਵੱਡੇ ਹੁੰਦਿਆਂ, ਕਿਉਂਕਿ ਬ੍ਰੇਨ ਡਿਵੈਲਪਮੈਂਟ ਡਾਕਟਰ ਸਾਹਿਬ 23 ਸਾਲ ਦੀ ਉਮਰ ਤੱਕ ਹੁੰਦੀ ਰਹਿੰਦੀ ਹੈ ਨਾ? ਹਾਂਜੀ, 25 ਸਾਲ ਤੱਕ। 25 ਸਾਲ ਤੱਕ ਹੁੰਦੀ ਰਹਿੰਦੀ ਹੈ। ਹਾਂਜੀ, ਸਪਾਈਨਲ ਕੋਰਡ ਸਟਾਪਸ ਗਰੋਇੰਗ ਐਟ ਦੀ ਏਜ ਆਫ 4। ਰੀੜ ਦੀ ਹੱਡੀ ਜਿਹੜੀ ਹੈ, ਇਹ ਸਾਰੇ ਨੈਟਵਰਕ ਬਿਲਡ ਹੋ ਜਾਂਦੇ ਨੇ, ਬਟ ਬ੍ਰੇਨ ਕੰਟੀਨਿਊਸ ਟੂ ਗਰੋ। ਐਕਚੁਅਲੀ ਬ੍ਰੇਨ ਕੰਟੀਨਿਊਸ ਟੂ ਗਰੋ in a sense that new connections are formed all the time. So even ਜਿਹੜੇ ਜਿੰਨੇ ਵੀ ਸੁਣਨ ਵਾਲੇ ਨੇ ਪ੍ਰੋਗਰਾਮ ਤੋਂ ਬਾਅਦ ਇਹਨਾਂ ਦਾ ਬ੍ਰੇਨ ਗਰੋ ਕਰ ਗਿਆ, ਕਿਉਂਕਿ ਇਹਨਾਂ ਨੇ ਨਵੀਆਂ ਚੀਜ਼ਾਂ ਸਿੱਖ ਲਈਆਂ ਤੇ ਨਵੇਂ ਕਨੈਕਸ਼ਨ ਬਣ ਗਏ। ਸੋਹਣੀ ਗੱਲ ਹੈ, ਫਿਰ ਤੇ ਰੋਸ਼ਨੀ ਨੇ ਕੰਮ ਕਰਤਾ। ਹਾਂਜੀ। ਡਾਕਟਰ ਸਾਹਿਬ ਇਹਨਾਂ ਨੇ ਪੁੱਛਿਆ, ਕਹਿੰਦੇ ਮੇਰੇ ਫਰੈਂਡ ਦੇ ਨਾਲ ਸੈਕਸ਼ੂਅਲ ਅਬਿਊਜ਼ ਹੋਇਆ ਸੀ ਉਹਨਾਂ ਦੇ ਘਰ ਦੇ ਵਿੱਚ ਜਦੋਂ ਉਹ 9th ਸਟੈਂਡਰਡ ਦੇ ਵਿੱਚ ਸੀਗੇ। ਉਹ ਲੜਕੀ ਹੁਣ ਲੇਡੀ ਬਣ ਚੁੱਕੀ ਹੈ, 36 ਸਾਲ ਦੀ ਹੁਣ ਉਮਰ ਹੈ, ਇੱਕ ਬੇਟਾ ਹੈ ਉਹਨਾਂ ਦੇ ਕੋਲ, ਪਰ ਸਟਿਲ ਉਹ ਬਹੁਤ ਜ਼ਿਆਦਾ ਆਪਣੇ ਆਪ ਦੇ ਵਿੱਚ ਇਮੋਸ਼ਨਲੀ ਦਰਦ ਮਹਿਸੂਸ ਕਰਦੀ ਹੈ, ਰੋਂਦੇ ਵੀ ਨੇ, ਐਂਟੀ ਡਿਪਰੈਸੈਂਟਸ ਵੀ ਲੈਂਦੇ ਨੇ। ਸ਼ੀ ਫੀਲਸ ਲੋਨਲੀ ਐਂਡ ਵਲਨਰੇਬਲ ਐਟ ਟਾਈਮਸ, ਹਾਊ ਕੈਨ ਆਈ ਹੈਲਪ ਹਰ? So I really feel sorry for her and my sympathy with the lady, and it's not really very uncommon. This is very very common. ਸਾਡੀਆਂ ਫੈਮਲੀਆਂ ਦੇ ਅੰਦਰ ਵੀ ਇਹੀ ਬਹੁਤ ਕਾਮਨ ਹੈ। ਚਾਚੇ, ਤਾਏ, ਮਾਮੇ, ਉਹਨਾਂ ਦੇ ਪੁੱਤਰ ਛੋਟੇ ਛੋਟੇ ਬੱਚਿਆਂ ਨੂੰ ਇਨਅਪਰੋਪਰੀਏਟ ਟੱਚਿੰਗ ਹੈ। ਜ਼ਰੂਰੀ ਨਹੀਂ ਕਿ ਫੁੱਲ ਫਲੈਜ ਸੈਕਸ਼ੂਅਲ ਯਾਨੀ ਮੋਲਸਟੇਸ਼ਨ ਹੋ, ਪਰ ਉਹ ਟੱਚ ਕਰਨਾ ਇਨਅਪਰੋਪਰੀਏਟਲੀ ਬੱਚਿਆਂ ਨਾਲ, that can leave a very very long term scars. The best really way is to talk about this. ਐਂਡ ਆਲਸੋ ਅਗਰ ਤੁਹਾਡੀਆਂ ਦੋਸਤ ਨੇ, ਇਹਨਾਂ ਨੂੰ ਚਾਹੀਦਾ ਹੈ ਕਿ ਉਹਦੇ ਨਾਲ ਬੈਠ ਕੇ ਪੂਰੀ ਸਟੋਰੀ ਨੂੰ ਅੰਦਰ ਪੋਜ਼ੀਟਿਵ ਐਸਪੈਕਟਸ ਢੂੰਢਣ ਦੀ ਕੋਸ਼ਿਸ਼ ਕਰਨ, ਉਹਨਾਂ ਨੂੰ ਪੂਰੀ ਸਟੋਰੀ ਜਿਹੜੀ ਆ ਰੀਕੈਪੀਚੁਲੇਟ ਕਰਨ ਕਿ ਕਿਸ ਤਰ੍ਹਾਂ ਡਿਟੇਲਸ ਦੇ ਨਾਲ, ਬਿਕਾਜ਼ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਉਹ ਦੱਸ ਨਹੀਂ ਸਕਦੇ, ਬੋਲ ਨਹੀਂ ਸਕਦੇ, ਦੇ ਸਟਿਕ ਇਨ ਯੋਰ ਮੈਮਰੀ ਕੋਡ। ਉਹ ਸਮੈਲ ਹੈ, ਕੋਈ ਰੋਸ਼ਨੀ ਹੈ, ਕੋਈ ਸਾਊਂਡ ਹੈ, ਇਹ ਸਾਰੇ ਟ੍ਰਿਗਰ ਨੇ, ਉਹ ਟ੍ਰਿਗਰ ਕਰ ਦਿੰਦੇ ਨੇ। तो ਉਹ ਅਗਰ ਪੂਰੀ ਆਪਣੀ ਸਟੋਰੀ ਪੂਰੀ ਡਿਟੇਲ ਦੇ ਨਾਲ ਉਹ ਦੱਸ ਦੇਣ, so then you try to find aspects to console them in a positive reinforcement way. ਕਿ ਉਹਨਾਂ ਨੂੰ ਤੁਸੀਂ ਦੱਸੋ ਕਿ it happens, life is really terrible, but you cannot hold resentment for life. It is just like ਕਿ ਤੁਸੀਂ ਜਿਹੜਾ ਹੈ ਕਿਸੇ ਨਾਲ ਨਫ਼ਰਤ ਕਰਦੇ ਹੋ ਤੇ ਇੱਕ ਯਾਨੀ ਜ਼ਹਿਰ ਤੁਸੀਂ ਆਪ ਖਾ ਲਓ, ਹੁਣ ਤੁਹਾਡੀ ਇੱਛਾ ਹੋਏ ਕਿ ਜਿਹੜਾ ਦੂਜਾ ਦੁਸ਼ਮਣ ਹੈ ਉਹ ਮਰ ਜਾਏ। It actually the poison is inside you
and you have to get it out. You have to get it out, have positive reinforcement, talk to them, a very professional who can really provide you Counseling, professional. yeah. And then you can do is to deal with post-traumatic stress disorder. You will never be able to remove it completely, but you have many means and many opportunities to look for positive things. Count 3 blessings every morning you wake up. You know what? You have a child now. You have family. You have a husband now. What happened in the past is really in the past. But ਤੁਸੀਂ ਜੇ rear view mirror ਦੇ ਉੱਤੇ ਨਜ਼ਰ ਰੱਖ ਕੇ ਗੱਡੀ ਚਲਾਉਂਦੇ ਰਹੋਗੇ ਤੇ ਤੁਹਾਡੀ ਅੱਗੇ ਨਹੀਂ ਤੁਸੀਂ ਜਾ ਸਕਦੇ, ਸਾਰੇ ਐਕਸੀਡੈਂਟ ਉੱਥੇ ਹੋ ਜਾਣੇ. So there are many things to really recover from this. Unfortunately, this is very, very common. It's not something that just happened, but it is hurtful because somebody ਜਿਹੜਾ trustworthy ਸੀ, ਤੁਸੀਂ ਉਹਨਾਂ ਦੇ trust ਕਰਦੇ ਸੀ. I have stories that I can share with you where stepfather will really molest their own children and routinely, regularly, and then made the child to believe that this was really normal. Good. It was normal. ਡਾਕਟਰ ਸਾਹਿਬ, ਸਾਡੇ ਇੱਕ ਹੋਰ ਲਿਸਨਰ ਨੇ ਪੁੱਛਿਆ, ਕਹਿੰਦੇ ਕਿ ਬੱਚੇ ਝੂਠ ਬੋਲਣਾ ਜਿਹੜਾ ਸ਼ੁਰੂ ਕਰ ਦਿੰਦੇ ਆ, ਕਿ ਉਹ ਵੀ ਇੱਕ ਇਸ਼ਾਰਾ ਹੁੰਦਾ ਉਹਨਾਂ ਦੇ ਨਾਲ ਕੁਝ ਗਲਤ ਹੋ ਰਿਹਾ? ਹਾਂਜੀ, ਝੂਠ ਵੀ ਬੱਚੇ ਬੋਲਣਗੇ ਤੇ ਸਾਡੇ ਅੰਦਰ ਰੂਲ ਹਮੇਸ਼ਾ ਫੈਮਿਲੀ ਦੇ ਅੰਦਰ ਇਹ ਸੀ ਕਿ ਅਸੀਂ ਕਦੇ ਵੀ ਬੱਚੇ ਨੂੰ ਅਗਰ ਉਹਨਾਂ ਨੇ ਸੱਚ ਬੋਲਤਾ ਹੈ ਦੇ ਵਿਲ ਨੈਵਰ ਬੀ ਪਨਿਸ਼ਡ. ਤੁਸੀਂ ਰੂਲ ਬਣਾ ਲਓ ਕਿ ਸੱਚ ਇਹਨਾਂ ਨੂੰ ਪ੍ਰਮੋਟ ਕਰਨਾ ਹੈ, ਝੂਠ ਨਹੀਂ ਬੋਲਣਾ. ਬਟ children will cheat, they will lie, they will find any other means to get away from trouble because they know ਕਿ ਉਹਨਾਂ ਨੂੰ ਪਤਾ ਹੈ ਕਿ ਹੁਣ ਮੇਰੀ ਪਿਟਾਈ ਲੱਗ ਜਾਣੀ ਹੈ ਮੈਂ ਅਗਰ ਸੱਚ ਬੋਲਤਾ. ਤਾਂ ਝੂਠ ਬੋਲਤਾ, ਕਿਸੇ ਹੋਰ ਤੇ ਇਲਜ਼ਾਮ ਲਾਤਾ, ਕਿਸੇ ਹੋਰ ਨੂੰ ਦੱਸਤਾ ਕਿ ਉਹਨਾਂ ਨੇ ਕੀਤਾ. ਤੇ ਉਹ ਇੱਕ ਪੂਰੀ ਤੁਸੀਂ ਦੇਖੋ ਕਿ ਇੱਕ ਯਾਨੀ ਸਨੋਬਾਲ ਦਾ ਹਿੱਸਾ ਬਣ ਜਾਂਦਾ ਹੈ. ਤਾਂ then you lie even more and more and more. Try to talk to them politely. Don't punish them if they have told a lie. If you caught them, give them the benefit of the doubt and encourage them to tell the truth. I think that is one of the most important thing. Agar hun ਝੂਠ ਬੋਲਣ ਲੱਗ ਪੈਣ, all their life they will be really lie. And ਇੱਕ ਹੋਰ ਸਾਡੇ ਬਚਪਨ ਦੇ ਅੰਦਰ ਇੱਕ ਹੀ ਭੈਣ ਸੀ, ਅਸੀਂ 4 ਭਰਾ ਸੀ. We were never allowed to raise our voice in front of her. तो वालिद साहब कहते से छोटी भैन दे अगर तुसी शाउट किया कल नूं तुसी अपनी बीबी ते करोगे फिर अपने बच्चों ते करोगे. ये सिस्टम उत्थे ही she used to get away with murder. ਸਾਡੇ ਇੱਕ ਹੋਰ ਲਿਸਨਰ ਉਹਨਾਂ ਨੇ ਕਿਹਾ, ਕਹਿੰਦੇ ਸਾਡੇ ਪੇਰੈਂਟਸ ਨੇ ਤਾਂ ਸਾਡੇ ਤੇ ਦਬਕਾ ਰੱਖਿਆ, ਸਾਨੂੰ ਵੱਡੇ ਕੀਤਾ ਤੇ ਅੱਜ ਅਸੀਂ ਉਹਨਾਂ ਦੀ ਬਹੁਤ ਰਿਸਪੈਕਟ ਵੀ ਕਰਦੇ ਹਾਂ. ਵੀ ਲਵ ਦੈਮ ਸੋ ਮਚ, ਆਪਣੇ ਪੇਰੈਂਟਸ ਨੂੰ ਭਾਵੇਂ ਦਬਕਾ ਵੀ ਰੱਖਿਆ ਸੀ ਉਹਨਾਂ ਨੇ. ਪਰ ਕਹਿੰਦੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਨਾਲ ਅਸੀਂ ਡਿਸਿਪਲਿਨ ਕਰ ਸਕਦੇ ਹਾਂ? ਦੇਖੋ, ਉਹ ਹਰ ਚੀਜ਼ ਵਕਤ ਦੇ ਨਾਲ ਨਾਲ ਜਿਹੜੀ ਰਸਮ ਟ੍ਰੈਡੀਸ਼ਨ ਬਦਲਦੀ ਹੈ, ਪਰੰਪਰਾ ਬਦਲਦੀ ਹੈ, ਬੱਚੇ ਬਦਲਦੇ ਨੇ. 2 ਬੱਚੇ ਇੱਕੋ ਜਿਹੇ ਨਹੀਂ ਹੁੰਦੇ. ਇੱਕ ਫੈਮਿਲੀ ਦੇ ਅੰਦਰ ਵੀ ਟਵਿਨ ਵੀ ਇੱਕੋ ਜਿਹੇ ਨਹੀਂ ਹੁੰਦੇ. ਉਹਨਾਂ ਦੀ ਆਦਤਾਂ ਬੜੀਆਂ ਮੁਖਤਲਿਫ ਹੁੰਦੀਆਂ ਨੇ ਸਾਰਿਆਂ ਦੀਆਂ. ਸਾਨੂੰ ਕਦੇ ਕਦੇ ਫੈਂਟੀ ਲੱਗ ਜਾਂਦੀ ਸੀ, ਪਰ ਇਟ ਵਾਜ਼ ਐਨ ਐਕਸੈਪਟੇਬਲ ਨੋਰਮ ਕਿ ਉਹ ਤੁਹਾਡੇ ਨਾਲ ਇੰਨਾ ਪਿਆਰ ਕਰਦੇ ਨੇ ਕਿ ਤੁਹਾਨੂੰ ਉਹ ਡਿਸਿਪਲਿਨ ਕਰ ਸਕਦੇ ਨੇ. ਹੁਣ ਇੱਥੇ ਜਿਹੜਾ ਹੈ ਤੁਸੀਂ ਬੱਚੇ ਨੂੰ ਹੱਥ ਨਹੀਂ ਲਾ ਸਕਦੇ. ਸਕੂਲ ਜਾਏਗਾ ਬੱਚਾ, ਟੀਚਰ ਨੇ ਫੜ ਲੈਣਾ, ਉਧਰੋਂ ਸੋਸ਼ਲ ਸਰਵਿਸਿਜ਼ ਨੇ ਆ ਜਾਣਾ. ਸੋ ਆਈ ਥਿੰਕ ਐਟ ਦੀ ਐਂਡ ਆਫ ਦ ਡੇ what you need to do is to be friend with them. ਉਹਨਾਂ ਦੇ ਨਾਲ ਪਿਆਰ ਮੁਹੱਬਤ ਸ਼ਫਕਤ ਦੇ ਨਾਲ, ਯਾਰੀ ਦੋਸਤੀ ਦੇ ਨਾਲ, ਕਿਉਂਕਿ ਬੱਚੇ ਹਰ ਏਜ ਦੇ ਅੰਦਰ they need to be treated differently. ਹੁਣ ਉਹ ਉੱਥੇ ਹੁਣ ਮੈਨੂੰ ਯਾਦ ਹੈ ਕਿ ਫਾਦਰ ਅਗਰ ਕਦੀ ਲੇਟ ਆਏ ਸ਼ਿਕਾਰ ਕਰਕੇ ਵੀ ਤੇ ਮੇਰੀ ਜਿਹੜੀ ਦਾਦੀ ਸੀ ਉਹ ਬਰਾਂਡੇ 'ਚ ਫਿਰਦੀ ਰਹਿੰਦੀ ਸੀ, ਆ ਕੇ ਕੰਨ ਫੜ ਲੈਂਦੀ ਸੀ. ਤਾਂ ਹੁਣ ਉਹ ਤੁਸੀਂ ਆਪਣੇ ਬੱਚਿਆਂ ਨਾਲ ਨਹੀਂ ਕਰ ਸਕਦੇ. ਸੋ ਆਈ ਥਿੰਕ ਹੈਵਿੰਗ a friendship and a collegiate relationship is really the best healthy way. On this note, ਅਸੀਂ ਹੁਣ ਇਜਾਜ਼ਤ ਲਵਾਂਗੇ. Looking forward to next time. Likewise. Thank you very much for having me. You're welcome.